जस टीवी देख रहे हो तुसीं, मैं केपी सिंह तुहाडा स्वागत करता। देश दे विच जदों चोणां दा मौसम हुंदा तां बहुत मुद्दे इहो जिहे हैगे जिन्हां ते चर्चा करनी पैंदी हैगी आ। बहुत मुद्दे इहो जिहे हैगे आ जिहड़े चर्चा मंगदे हैगे पर उस चर्चा विचों गायब हो जांदे आ। ते सवाल इह हैगा, हुण वायरल पॉलिटिक्स चलदी हैगी, जो कुछ वायरल हुंदा उही दिखदा ते उसे ते प्रचार कीता जांदा, उसे मुहिम नूं अग्गे वधाया जांदा, कोई हैशटैग दे नाते ते कोई सोशल मीडिया दे कंपेन दे नाते ते कोई मेनस्ट्रीम मीडिया दे इक हिस्से ते आपदा प्रभाव छुमा के बहुत कुछ यहो जहा हो रहा। इन सारे सवालों के विचाले, इन सारिया इल्जाम तराशिया के विचाले एक दूजे को सलाह दी जा रही है। तू उत्थे नहीं मत्था टेकिया, तू उत्थे नहीं जाके नक रगड़िया, तू मैनू मंत्र पढ़ के सुना, यहोजियां बहुत चीज़ा हो रही। सवाल इतने आ के रुकता हैगा कि कौमी सुरक्षा के नाते कुर्सी की लड़ाई लड़ी जा लगी हैगी है, तो जे यहोजी लड़ाई इतने हो रही है तो सब के विचाले एक चौंकीदार तो चोर वाली चर्चा भी चलती हैगी है। चौकीदार ते चोर वाली चर्चा यहोजी छड़ी हैगी है कि यह क्या जान लग पाया है कि सारे मुद्दों से भारी पै गई हैगी है, पर इन्ह चर्चावां नूं अगे कौन चल रहा है। सवाल उन्हां ते भी पूछे जाण के सवाल यह पूछांगे किहड़े मुद्दों ते मिशन 2019। चोणां दा चक्कर व्यूह अज बहस क्यों कर रहे हैं? बहस इस करके कर रहे हैं, देश भर में लोग सभा चोणां दा शोर है, गठजोड़ ते टिकटां दी वंड ते लग्या जोर है, एक दूजे ते वंशवाद तो लैके निजी हमले अज दिन हो रहे ने तेज, ते होर तेज़ हो जाएंगे जिवें जिवें ये चोणां नेड़े आउणगियां। नारियां दे सहारे चोण मुहिम नूं सफल करन सने इल्जाम तराशियां दौर चलता हैगा। नारे इहोजे लाए जा रहे हैगे कि नारियां दे विचाले चोणां जित्तण तक की एक तरकीब है जिहड़ी ओह कायम कर ली गई हैगी है। सारे मुल्क में चौकीदार ते चोर वाली बहस छिड़ी हुई है, असल मुद्दे गायब है, ये विरोधी विचों विचों कह रहे हैं, पर शायद विरोधी भी उस चौकीदार ते चोर वाली बहस में रलगड़ हो चुके हैं। धर्म तो राष्ट्रवादी राजनीति ने जमहूरीयत नूं भंबल भुस्से च पाया होया, लोगों को समझ नहीं आ रही कि धर्म के नाते वोटां पाईए, राष्ट्रवाद के नाते वोटां पाईए, ते जां जिहड़ा वोट धर्म हैगा उस दे नाते वोटां पाईए। सवाल उस जमहूरीयत ते भी उठ खड़ा होया जिहड़ी जमहूरीयत जिहड़ा वड्डा लोकतंत्र है दुनिया का, उसने इस सारी चोण प्रक्रिया अगे लैके जाना। 543 लोग सभा मैंबर की चोण लई 7 गेड़ में चोणा होनी है, तो सत्ता हथियाने लई सारे ने जोर लाया, 23 मई नूं नतीजे आउणगे, तो पता नहीं किहड़े मुद्दियां दी जित होवेगी। सवाल इत्थे आ के रुकता हैगा, पर वड्डा सवाल क्यों पुछां कि मिशन 2019 विच चौकीदार वाली चर्चा छेड़ के की नहीं छेड़िया जा रहा, यह सवाल तो डिबेट रहेगी। तो पैनल साडा मौजूद हैगा, कोशिश करांगे कंक्रीट चर्चा होवे ते उस चर्चा विच तुहानू जरूर कुछ समझ आवे। पैनल साडा मौजूद आ, उहनां तुहाडा तारुफ करा रहे हैं, प्रोफेसर मनजीत सिंह सियासी जानकार ते तौर ने साडे मौजूद रहण के, सियासी जानकार तो समझण की कोशिश करा कि उहनां दी जानकारी मुताबक एक किहो जिहा जमहूरीयत की लड़ाई लड़ी जा रही है कि। प्रोफेसर मनजीत सिंह तुहाडा बहुत स्वागत है। अरजीव गुदारा स्वराज इंडिया के बुलारे ने, अरजीव गुदारा हरा तो समझण की कोशिश करा कि स्वराज इंडिया किस तरीके सोचता, तो स्वराज इंडिया की सोच न अगे लिजाया जा सकता कि नहीं लिजाया जा सकता, ज एक वक्रा एजेंडा छेड़ के इन्होंने अपने चोण मुहिम में वक्रा रंग देने की कोशिश की हैगी, समझने की कोशिश करें। गुरदारा साहब तुहाडा बहुत स्वागत है। डॉक्टर मेजर ए पी सुनवारी भारतीय जनता पार्टी के बुलारे आ, वड्डी पार्टी है इस वक्त मुल्क की, तो इन्हों को सब तो ज़्यादा मैंबर है, सरकार इन्हों की हैगी है। डॉक्टर मेजर ए पी सुनवारी तुहाडा बहुत स्वागत है, तुहाडे तो सवाल जवाब बहुत ज़्यादा होणगे। केवल टिंगरा कांग्रेस के बुलारे आ, देश की सब तो पुरानी पार्टी है, तो पर इस वक्त शायद थोड़ा हाशिए ते है, तो इस करके भी शायद उस सियासत दे विच आले पिछे लगे हुए है जिहड़ी सियासत इस वक्त मुल्क में चलती पी है की है। केवल तिंगरा समझ की कोशिश करांगे, मजबूरियां है की है। तिंगरा साहब तुहाडा बहुत स्वागत है। तो सुखराज सिंह गोरा आम आदमी पार्टी के बुलारे आ, तो इन्हों तो समझ की कोशिश करांगे क्योंकि इन्होंने कहा कि सियासत बदलन आए हैं, तो इन्होंने सियासत दे विच बदलाव किया जां उस सियासत दे विचाले ਇਹ ਵੀ ਉਸ ਸਿਆਸਤ ਦੇ ਮਗਰ ਲੱਗ ਕੇ ਰਹਿ ਗਏ ਹੈਗੇ। ਗੋਰਾ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾ ਸਵਾਲ ਡਾਕਟਰ ਮੇਜਰ ਏ ਪੀ ਸੁਨਵਾਰੀਆ ਤੁਹਾਨੂੰ ਪੁੱਛਣ ਜਾਊਗਾ। ਡਾਕਟਰ ਮੇਜਰ ਏ ਪੀ ਸੁਨਵਾਰੀਆ ਜੀ, ਕੇ ਪੀ ਇੱਕ ਹਮੇਸ਼ਾ ਇਹ ਚਰਚਾ ਛਿੜਦੀ ਹੈਗੀ ਹੈ ਕਿ ਜਿਹੜੀ ਚੀਜ਼ ਨੂੰ ਤੁਸੀਂ ਵਾਰ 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 ਕਰੀ ਜਾਓਗੇ ਉਹ ਚੀਜ਼ ਹੈ ਜਿਹੜੀ ਹਿੱਟ ਹੋ ਜਾਂਦੀ ਹੈ, ਤੁਸੀਂ ਤਾਂ ਹਿੱਟ ਕਰ ਲਿਆ ਦਾ ਫਾਰਮੂਲਾ। ਕੇ ਪੀ ਜੀ ਜਿਹੜਾ ਸਵਾਲ ਤੁਸੀਂ ਪੁੱਛਿਆ ਉਹ ਤੋਂ ਪਹਿਲੇ ਮੈਂ ਇਹ ਕਹਿਣਾ ਚਾਹੁੰਦਾ, ਜਦੋਂ ਇਲੈਕਸ਼ਨ ਕਮਿਸ਼ਨ ਨੇ ਇਹ 17ਵੀਂ ਲੋਕ ਸਭਾ ਦਾ ਇਲੈਕਸ਼ਨ ਡਿਕਲੇਅਰ ਕੀਤਾ ਨੇ, द एक्साइटमेंट इन द कंट्री, ये जिहड़ा इलैक्शन है पिछले पिछे वाले जिहड़े इलैक्शन 16 इलैक्शन होए ने उन्होंने बहुत बहुत बखरा एक्साइटमेंट का दी जनता दी एक्साइटमेंट नहीं, एक्साइटमेंट दे कोई पहलू होंदे आ, कोई पैरामीटर होंदे आ, सुन लो एक्साइटमेंट इस करके भी हो सकती है
ਕਿ ਚਲੋ ਹੁਣ 5 ਸਾਲ ਬਾਅਦ ਇਹਨਾਂ ਨੂੰ ਵਾਪਸ ਭੇਜਾਂਗੇ ਜਿੱਥੋਂ ਆਏ ਸੀ। ਨਾ ਨਾ ਐਕਸਾਈਟਮੈਂਟ ਇਸ ਚੀਜ਼ ਦੀ ਵੀ ਹੋ ਸਕਦੀ ਹੈ ਕਿ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ, ਨਵੀਂ ਪਾਰਟੀ ਆ ਉੱਥੇ। ਐਕਸਾਈਟਮੈਂਟ ਇਸ ਚੀਜ਼ ਵੀ ਹੋ ਸਕਦੀ ਹੈ ਕਿ ਇਹਨਾਂ ਨੇ ਬਹੁਤ ਕੰਮ ਕੀਤਾ, ਇਹਨਾਂ ਨੂੰ ਦੁਬਾਰਾ ਲੈ ਕੇ ਆਉਣਾ। ਕਿਹੜੀ ਐਕਸਾਈਟਮੈਂਟ ਦੀ ਗੱਲ? ਹੁਣ ਜਿਹੜੀ ਐਕਸਾਈਟਮੈਂਟ ਦੀ ਹੈ, ਜੇ 90 ਕਰੋੜ ਵੋਟਰ, ਉਹਨਾਂ ਦੇ ਵਿੱਚ 1.5 ਕਰੋੜ ਵੋਟਰ ਜੋ ਪਹਿਲੀ ਵਾਰ ਵੋਟ ਡਾਲਣ ਜਾਊਂਗੇ ਵੇਰੀਅਸ ਡੇਟ 'ਤੇ, ਉਹਨਾਂ ਨੇ ਇਹ ਡਿਸਾਈਡ ਕਰ ਲਿਆ ਕਿ ਹੁਣ ਕਿਹੜੀ ਪਾਰਟੀ, ਕਿਹੜਾ ਗਠਬੰਧਨ ਸਰਕਾਰ ਹਿੰਦੁਸਤਾਨ ਨੂੰ ਇੱਕ ਸਟੇਬਲ ਸਰਕਾਰ ਦੇ ਸਕਦਾ ਹੈ, ਔਰ ਉਹਦਾ ਨੇਤਾ ਕੌਣ ਹੈ ਜੋ ਉਸ ਪੋਲੀਟੀਕਲ ਡਿਸੀਜਨ। ਯਾਨੀ ਕਿ ਤੁਸੀਂ ਕਹਿ ਰਹੇ 1.5 ਕਰੋੜ ਵੋਟਰ ਫੈਸਲਾ ਕਰਨਗੇ? ਨਾ, 90 ਕਰੋੜ। ਅੱਛਾ, ਉਹਦੇ ਵਿੱਚ 1.5 ਕਰੋੜ ਪਹਿਲੀ ਵਾਰ ਦੇ। ਐਕਸਾਈਟਡ ਕੌਣ ਹੈ, 1.5 ਕਰੋੜ ਜਾਂ 90 ਕਰੋੜ? 90 ਕਰੋੜ, ਕਿਉਂਕਿ ਇੰਨੇ ਐਕਸਾਈਟਡ ਹੈ। ਹਾਂ, ਬਹੁਤ। ਮੈਂ ਕਹਿ ਰਿਹਾ ਜੀ ਨਾ, ਹੁਣ ਤਾਂ ਕੱਲ ਹੋਲੀ ਹੈ, ਬਟ ਮੈਨੂੰ ਕਿਹਾ ਜਿੱਦਾਂ ਦੀ ਗੱਲ ਇਲੈਕਸ਼ਨ ਦੀ ਟੀਵੀ ਦੇਖ ਰਹੇ ਨੇ, ਚੌਕੀਦਾਰ ਚੋਰ ਸ਼ੁਰੂ ਕੀਤਾ, ਹੁਣ ਤਾਂ ਚੌਕੀਦਾਰ 1 ਕਰੋੜ ਲੋਕ ਚੌਕੀਦਾਰ ਕਲ। ਇਹ ਜਿਹੜੀ ਡੈਮੋਕ੍ਰੇਸੀ ਨੂੰ ਬਚਾਉਣ ਵਾਸਤੇ 1 ਕਰੋੜ ਚੌਕੀਦਾਰ, ਡੈਮੋਕ੍ਰੇਸੀ ਬਚਾਉਣ ਲਈ ਚੌਕੀਦਾਰ ਸਾਰਾ ਮੁਲਕ ਮੰਨ ਜਾਵੇ। ਟੈਗ ਦੀ ਗੱਲ ਕਰ ਰਹੇ ਤੁਸੀਂ, ਤੋਂ ਜਿਹੜਾ ਟੈਗ ਚੋਰ ਲਾਇਆ ਸੀ, ਤੋਂ ਅੱਜ ਵੀ 25 ਲੱਖ ਚੌਕੀਦਾਰਾਂ ਨਾਲ। ਟਿੰਗਰਾ ਸਾਹਿਬ, ਵਿਰੋਧੀ ਕਮਜ਼ੋਰ ਹੋਵੇ ਨਾ ਤੇ ਫਿਰ ਸਭ ਕੁਝ ਜਾਇਜ਼ ਹੈਗਾ, ਤੇ ਤੁਹਾਡੀ ਵਜ੍ਹਾ ਕਰਕੇ, ਮੈਂ ਬੜਾ ਸਾਫ ਸ਼ਬਦਾਂ ਵਿੱਚ ਤੁਹਾਨੂੰ ਕਹਿ ਰਿਹਾ, ਤੁਹਾਡੀ ਵਜ੍ਹਾ ਕਰਕੇ ਇਹ ਮੁਲਕ ਹੈ ਚੌਕੀਦਾਰ ਦੀ ਪਰਿਭਾਸ਼ਾ ਦੇ ਵਿਚਾਲੇ ਗਵਾਚਿਆ ਹੋਇਆ। ਨਹੀਂ ਕੇਪੀ ਸਿੰਘ ਜੀ, ਇਹਨਾਂ ਨੂੰ ਗਲਤ ਫਹਿਮੀ ਹੋ ਰਹੀ ਹੈ। ਦੇਸ਼ ਕਦੀ ਵੀ ਚੌਕੀਦਾਰ ਦੀ ਭਾਸ਼ਾ ਦੇ ਉੱਤੇ ਨਹੀਂ ਗਵਾਚਦਾ, ਇਹ ਇਹਨਾਂ ਨੂੰ ਗਲਤ ਫਹਿਮੀ ਹੋ ਰਹੀ ਹੈ, ਇਸ ਕਰਕੇ ਸਾਰੇ ਆਪਣੇ ਆਪ ਨੂੰ ਲਾ ਕੇ ਬੈਠੇ ਹੈ ਚੌਕੀਦਾਰ। ਲੇਕਿਨ ਐਕਚੁਅਲੀ ਗੱਲ ਇਹ ਹੈ ਕਿ ਜਿਹੜੀ ਵਿਕਾਸ ਦੇ ਵਾਅਦੇ 2014 ਤੋਂ ਪਹਿਲਾਂ ਮੋਦੀ ਜੀ ਨੇ ਕੀਤੇ ਸੀਗੇ, 10 ਕਰੋੜ ਰੋਜ਼ਗਾਰ ਦੇਸ਼ ਨੂੰ ਦੇਵਾਂਗੇ, ਉਸ ਤੋਂ ਮੁਕਰ ਚੁੱਕੇ ਹੈ। ਉਸ ਤੋਂ ਇਹ ਦੱਸ ਦੇਵਾਂ ਤੁਹਾਨੂੰ ਕਿ ਇਹਨਾਂ ਦਾ ਆਪਣੀ ਫਿਗਰ ਹੈ ਕਿ 9 ਲੱਖ ਰੋਜ਼ਗਾਰ ਦਿੱਤੇ ਨੇ ਕਰੀਬਨ, ਔਰ ਉਸ ਤੋਂ ਬਾਅਦ 50। ਤੁਸੀਂ ਟੀਵੀ ਡਿਬੇਟ 'ਚ ਕਹਿੰਦੇ ਹੋ ਨਾ, 50 ਬਾਹਰ ਤਾਂ ਤੁਸੀਂ ਪਤਾ ਹੀ ਕਰਦੇ, ਮੈਂ ਦੱਸਦਾ ਬਾਹਰ ਪਤਾ ਤੁਸੀਂ ਕਰਦੇ ਹੋ, ਬਾਹਰ ਕਰਦੇ ਹੋ, ਜੇ ਘੰਟੀ ਕਿਤੇ ਵਜਾਉਂਦੇ ਜਾ ਕੇ ਤੁਸੀਂ ਜਾ ਘੰਟੀ ਵਜਾ ਦਿਓ, ਜੇ ਇਹ ਤੁਹਾਨੂੰ ਕਹਿੰਦੇ ਆ ਜਨੇਊ ਪਾਲੋ ਤੁਸੀਂ ਜਾ ਕੇ ਜਨੇਊ ਪਾ ਲੈਣਾ ਹੈਗਾ, ਜੇ ਇਹ ਕਹਿੰਦੇ ਆ ਵੀ ਇਸ ਜਗ੍ਹਾ 'ਤੇ ਪੌੜੀਆਂ ਚੜ੍ਹਨੀਆਂ ਤੁਸੀਂ ਉੱਥੇ ਚੜ੍ਹ ਜਾਂਦੇ ਹੋ, ਤੁਸੀਂ ਤਾਂ ਇਹਨਾਂ ਦੇ ਵਿਚਾਲੇ ਗਵਾਚੇ ਹੋਏ ਹੋ, ਤੁਹਾਡਾ ਤਾਂ ਆਪਦਾ ਏਜੰਡਾ ਹੀ ਨਹੀਂ ਰਹਿ ਗਿਆ, ਇਹ ਜਿਹੜੇ ਏਜੰਡੇ ਵਿੱਚ ਤੁਹਾਨੂੰ ਫਿੱਟ ਕਰੀ ਜਾਂਦੇ ਤੁਸੀਂ ਉਸ ਵਿੱਚ ਹੋ ਹੀ ਜਾਂਦੇ ਹੋ। ਗੱਲ ਸੁਣੋ, ਮੈਂ ਤੁਹਾਨੂੰ ਫਿਰ ਉਹੀ ਗੱਲ ਕਹਿਣਾ ਚਾਹ ਰਿਹਾ, ਇਹ ਚਾਹੇ ਜਿੰਨੇ ਮਰਜ਼ੀ ਆਪਣੇ ਆਪ ਨੂੰ ਜੋ ਮਰਜ਼ੀ ਕਹਾਣੀਆਂ ਪਾਈ ਜਾਣ, ਦੇਸ਼ ਨਹੀਂ ਇਹ ਗੱਲਾਂ ਨੂੰ ਸਮਝਦਾ। ਰਾਫੇਲ ਦਾ ਮੁੱਦਾ ਹੱਲ ਹੋ ਗਿਆ ਨਾ, ਸ਼ਾਈਨਿੰਗ ਇੰਡੀਆ, ਰਾਫੇਲ ਦਾ ਮੁੱਦਾ ਹੱਲ ਹੋ ਗਿਆ, ਰਾਫੇਲ ਦਾ ਮੁੱਦਾ ਹੱਲ ਹੋ ਗਿਆ, ਗੱਲ ਤਾਂ ਸੁਣ ਲਓ, ਨਹੀਂ ਮੈਂ ਉਸ ਤੇ ਵੀ ਆ ਜਾਊਂਗਾ, ਇੰਡੀਆ ਇਜ਼ ਇੰਦਰਾ, ਇੰਦਰਾ ਇਜ਼ ਇੰਡੀਆ, ਮੈਂ ਉੱਤੇ ਵੀ ਆ ਜਾਊਂਗਾ, ਸ਼ਾਈਨਿੰਗ ਇਜ਼ ਇੰਡੀਆ, ਇੰਡੀਆ ਇਜ਼ ਸ਼ਾਈਨਿੰਗ, ਉਹ ਹੋ ਗਿਆ, ਨਹੀਂ ਹੋਇਆ ਲੋਕਾਂ ਨੇ ਆਈਨਾ ਦਿਖਾਇਆ, ਫਿਰ ਇੰਦਰਾ ਇਜ਼ ਇੰਡੀਆ, ਇੰਡੀਆ ਇਜ਼ ਇੰਦਰਾ, ਇਸ ਗੱਲ ਦਾ ਫਿਰ ਇਹ ਨਾਰਿਆਂ ਦੀ ਸਿਆਸਤ ਦੇ, ਅਸੀਂ ਨਾਰਿਆਂ ਦੀ ਸਿਆਸਤ ਦੇ ਵਿਚਾਲੇ ਗਵਾਚੇ ਹੋਏ ਆ ਕੇਵਲ ਟਿੰਗਰਾ ਸਾਹਿਬ। ਮੇਰਾ ਸਵਾਲ ਹੈ, ਦੇਸ਼ ਦੇ ਮੁੱਦੇ ਹੱਲ ਹੋ ਗਏ ਕਿ ਨਹੀਂ ਹੋ ਗਏ? ਗੱਲ ਸੁਣੋ, ਦੇਸ਼ ਦੇ ਮੁੱਦੇ ਜਦੋਂ ਜਿਹੜੀ ਸਰਕਾਰ ਪਾਵਰ 'ਚ ਹੁੰਦੀ ਹੈ, ਉਹ ਜੋ ਆਪਣਾ ਰੁੱਖ 5 ਸਾਲਾਂ ਦਾ ਰੱਖਦੀ ਹੈ, ਉਹੀ ਗੱਲ ਅਸੀਂ ਕਰਦੇ ਹਾਂ। ਤੁਸੀਂ ਸਾਨੂੰ ਰੋਕੋ ਨਾ, ਨਾ ਗੱਲ ਪੂਰੀ ਹੋ ਲੈਣ ਦਿਓ। ਗੱਲ ਇਹ ਪੂਰੀ ਕਰਨਾ ਚਾਹ ਰਿਹਾ ਮੈਂ ਕਿ ਜਿਹੜੇ 10 ਕਰੋੜ ਰੋਜ਼ਗਾਰ ਔਰ ਵਿਕਾਸ ਦੇ ਦਾਅਵੇ ਮੋਦੀ ਜੀ ਨੇ 14 ਤੋਂ ਪਹਿਲਾਂ ਕੀਤੇ ਸੀਗੇ, ਉਹ ਦੇਸ਼ ਨੂੰ ਨਹੀਂ ਮਿਲੇ। ਉਸਦੇ ਵਿੱਚ 50 ਲੱਖ ਨੌਕਰੀਆਂ ਲੈ ਲਈਆਂ ਵਾਪਸ ਤੇ 9 ਲੱਖ ਲਗਾਈਆਂ, ਤੇ 10 ਕਰੋੜ ਦੀਆਂ ਕਿੱਥੇ ਗਈਆਂ? ਗੱਲ ਤਾਂ ਇਹ ਹੈ, ਔਰ ਗੱਲ ਇਹ ਵੀ ਹੈ ਨਾਲ ਉਹਦੇ ਕਿ ਜਿਹੜਾ ਮੇਕ ਇਨ ਇੰਡੀਆ ਦਾ ਦਾਅਵਾ ਸੀ, ਜਿਹੜਾ ਡਿਜੀਟਲ ਇੰਡੀਆ ਦਾ ਦਾਅਵਾ ਸੀ, ਸਮਾਰਟ ਸਿਟੀਆਂ ਬਣਾਉਣ ਦਾ ਦਾਅਵਾ ਸੀ, ਵੂਮੈਨ ਦੀ ਸੇਫਟੀ ਦਾ ਦਾਅਵਾ ਸੀ, ਸਟਾਰਟਅਪ ਇੰਡੀਆ ਦਾ ਦਾਅਵਾ ਸੀ, ਉਹ ਸਾਰੇ ਫੇਲ ਹੋ ਗਏ। ਸਕਿੱਲ ਇੰਡੀਆ ਦਾ ਦਾਅਵਾ ਸੀ, ਬਲੈਕ ਮਨੀ ਲਿਆਉਣ ਦਾ ਦਾਅਵਾ ਸੀ, 15 ਲੱਖ ਰੁਪਏ ਲੋਕਾਂ ਦੇ ਖਾਤੇ 'ਚ ਪਾਉਣ ਦਾ ਦਾਅਵਾ ਸੀ, ਉਹ ਸਾਰੇ ਕਿੱਥੇ ਗਏ? ਬੁਲਟ ਟ੍ਰੇਨ ਲਿਆਉਣ ਦਾ ਦਾਅਵਾ ਸੀ, ਉਹ ਗੁੰਮ ਹੋ ਗਈ। ਜਿਹੜੀਆਂ ਗੱਲਾਂ ਹੁਣ ਤੁਸੀਂ ਦੇਖੋ ਨਾ, ਕਰਪਸ਼ਨ ਦੀ ਖੇਡ ਦੇਖੋ। ਰਫੇਲ 'ਤੇ ਤੁਸੀਂ ਗੱਲ ਕੀਤੀ, ਰਫੇਲ ਦੇ ਉੱਤੇ ਅਸੀਂ JPC ਦੀ ਮੰਗ ਕੀਤੀ, ਅਗਰ ਇਹਨਾਂ ਨੂੰ ਅਗਰ ਦੀ ਸਰਕਾਰ ਸਾਹਿਬ ਤੁਹਾਡੇ ਕਰਪਸ਼ਨ ਦੇ ਚਾਰਜਸ ਇਗਨੋਰ ਲਾ ਦਿੰਦੇ ਨਾ, ਦੁੱਧ ਤੋਂ ਲਾ ਪਈ ਆਪਣੀ ਤੁਹਾਡੀ ਸਰਕਾਰ ਦੇ ਵਿਚਾਲੇ ਜਿਹੜੇ ਕਰਪਸ਼ਨ ਦੇ ਚਾਰਜ ਇਗਨੋਰ ਲਾ ਪਈ, ਮਿਲਦਾ ਡਿਬੇਟ ਦਾ ਸਮਾਂ ਥੋੜਾ ਤੇ ਸਾਡੇ ਖਿਲਾਫ ਕਾਰਵਾਈ ਕਰਦੇ ਅਗਰ ਕਰਪਸ਼ਨ ਸੀਗੀ, ਤੂਜੀ ਸੀਗਾ ਤਾਂ ਤੂਜੀ ਅੱਜ ਕਿੱਥੇ ਆ ਤੁਸੀਂ ਦੱਸੋ? ਸੁਖਰਾਜ ਗੋਰਾ, ਸਵਾਲ ਇਹ ਹੈਗਾ, ਇਹ ਜਿਹੜੀ ਸਿਆਸਤ ਹੋ ਰਹੀ ਆ ਦੇਸ਼ ਦੇ ਵਿੱਚ, ਤੁਸੀਂ ਵੀ ਇਹ ਸਿਆਸਤ ਦੇ ਭਾਈ ਵੱਲੋਂ? ਤੁਸੀਂ ਤਾਂ ਬਦਲਣ ਆਏ ਸੀ ਬਹੁਤ ਚੀਜ਼ਾਂ। ਬਿਲਕੁਲ ਨਹੀਂ ਜੀ, ਨਹੀਂ, ਕਾਂਗਰਸ ਕਰਪਟ ਪਾਰਟੀ ਹੈ ਜਾਂ BJP ਕਰਪਟ ਪਾਰਟੀ ਹੈ? ਦੇਖੋ, ਇਸ ਦੇਸ਼ ਦੇ ਵਿੱਚ ਕੋਈ ਥਰਮਾਮੀਟਰ ਲਾ ਕੇ ਕਿਸੇ ਦੀ ਜਾਤ ਜਾਂ ਧਰਮ ਪਰਖ ਰਿਹਾ ਹੈ? ਨਹੀਂ, ਤੁਹਾਡੇ ਕੋਲ ਤਾਂ 1 ਮਿੰਟ, ਤੁਹਾਡੇ ਕੋਲ ਤਾਂ ਥਰਮਾਮੀਟਰ ਬਹੁਤ ਤਕੜਾ ਹੈਗਾ ਨਾ। ਨਹੀਂ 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 ਨਹੀਂ, ਤੁਹਾਡੇ ਕੋਲ ਥਰਮਾਮੀਟਰ ਬਹੁਤ ਤਕੜਾ, ਮੈਂ ਤਾਂ ਸਵਾਲ ਬੜਾ ਸਿੰਪਲ ਸਵਾਲ ਕੀਤਾ, ਮੈਂ ਤੁਹਾਨੂੰ ਬੋਲਾਂ ਜੀ, ਮੈਂ ਸਵਾਲ ਬੜਾ ਸਿੰਪਲ ਕੀਤਾ, BJP ਤੁਹਾਨੂੰ ਬਹੁਤ ਕਲੀਨ ਪਾਰਟੀ ਲੱਗਦੀ ਹੈ ਜਾਂ ਕਾਂਗਰਸ ਕਲੀਨ ਪਾਰਟੀ ਲੱਗਦੀ ਹੈ?
ਸਾਨੂੰ ਦੇਖੋ ਮੈਂ ਤੁਹਾਨੂੰ ਦੱਸਦਾ ਅਸੀਂ ਪੰਜਾਬ ਦੇ ਦੇਸ਼ ਦੇ ਲੋਕਾਂ ਦੇ ਲਈ ਰਾਜਨੀਤੀ ਦੇ ਵਿੱਚ ਆਏ ਸੀ ਮੇਰੀ ਇਹਨਾਂ ਨੂੰ ਤੁਸੀਂ ਟਾਈਮ ਦਿੱਤਾ ਹੁਣ ਮੈਨੂੰ ਟਾਈਮ ਦਿਓ ਮੇਰੇ ਇੱਕ ਸਵਾਲ ਦਾ ਜਵਾਬ ਦੇ ਦੋਗੇ ਲੈ ਲਓ ਟਾਈਮ ਮਤਲਬ ਮੈਂ ਸਵਾਲ ਬੜਾ ਸਿੰਪਲ ਕਰ ਰਿਹਾ ਕਿਉਂ ਦੁਹਰਾ ਰਹੇ ਹੋ ਤੁਸੀਂ ਮੇਰਾ ਵੀ ਟਾਈਮ ਵੇਸਟ ਹੋ ਰਿਹਾ ਤੁਹਾਡਾ ਵੀ ਵੇਸਟ ਹੋ ਰਿਹਾ ਜੀ ਕਿਹੜੀ ਪਾਰਟੀ ਕਲੀਨ ਲੱਗਦੀ ਹੈ ਤੁਹਾਨੂੰ ਦੋਨਾਂ ਚੋਂ ਦੋਵੇਂ ਨਹੀਂ ਕਲੀਨ ਲੱਗਦੀ ਦੋਵੇਂ ਨਹੀਂ ਕਲੀਨ ਫਿਰ ਤੁਸੀਂ ਇਹਨਾਂ ਮਗਰ ਮਗਰ ਕੇ ਤੁਰੇ ਫਿਰਦੇ ਸੀ ਕੌਣ ਗਿਆ ਤੁਸੀਂ ਇਹਨਾਂ ਮਗਰ ਮਗਰ ਤੁਰੇ ਫਿਰ ਗੜਜੋੜ ਕਰ ਲਓ ਸਾਡੇ ਨਾਲ ਉਹਦੇ ਲਈ ਮੈਂ ਦੱਸਦਾ ਜਿਹੜੀ ਬੀਜੇਪੀ ਹੈ ਉਹ ਦੇਸ਼ ਲਈ ਸੰਵਿਧਾਨ ਲਈ ਹਰ ਇਨਸਾਨ ਲਈ ਆਉਣ ਵਾਲੇ ਸਮੇਂ ਦੇ ਵਿੱਚ ਖਤਰਾ ਬਣਦੀ ਜਾ ਰਹੀ ਹੈ ਕੀ ਵੱਡੇ ਦੁਸ਼ਮਣ ਨੂੰ ਮਾਰ ਲਈ ਛੋਟੇ ਨਾਲ ਰਲਣਾ ਪਾਪ ਹੈ ਹੈ ਇਹੋ ਜਿਹੀ ਇੱਕੋ ਜਿਹੀ ਹੈ ਬਿਲਕੁਲ ਇੱਕੋ ਜਿਹੇ ਬਿਲਕੁਲ ਇੱਕੋ ਜਿਹੇ ਬਿਲਕੁਲ ਇੱਕੋ ਜਿਹੇ ਅੱਛਾ ਤੁਸੀਂ ਇਹਨਾਂ ਨਾਲ ਰਲ ਕੇ ਕੀ ਕਰਨਾ ਚਾਹੁੰਦੇ ਸੀ ਕਾਂਗਰਸ ਨਾਲ ਜੋ ਦੇਸ਼ ਦੇ ਵਿੱਚ ਦੇਖੋ ਜੇ ਕੋਈ ਵੀ ਗੱਲ ਕਰਦਾ ਉਹ ਤੁਸੀਂ ਬੋਲ ਕੇ ਹਟੇ ਹੋ ਇੱਥੇ ਮੱਥਾ ਨਹੀਂ ਟੇਕਣਾ ਜਾਂ ਕਿਸੇ ਆਸਥਾ ਦੇ ਨਾਂ 'ਤੇ ਕੋਈ ਗੱਲ ਹੁੰਦੀ ਹੈ ਤਾਂ ਇਹਨਾਂ ਦੇ ਵੱਡੇ ਵੱਡੇ ਮੰਤਰੀਆਂ ਦਾ ਬਿਆਨ ਆਉਂਦਾ ਵੀ ਪਾਕਿਸਤਾਨ ਚਲੇ ਜਾਓ ਠੀਕ ਹੈ ਗਊ ਰਕਸ਼ਾ ਦੇ ਨਾਂ 'ਤੇ ਘੇਰ ਘੇਰ ਕੇ ਲੋਕਾਂ ਨੂੰ ਸਾਰੇ ਦੇਸ਼ ਵਿੱਚ ਵੱਢਿਆ ਜਾਂਦਾ ਮਾਰਿਆ ਜਾਂਦਾ ਧਰਮ ਦੇ ਨਾਂ 'ਤੇ ਮੰਦਰਾਂ ਦੇ ਬਾਹਰ ਤੁਸੀਂ ਅੱਗੇ ਲਾਈਵ ਵੀਡੀਓ ਦੇਖੀ ਹੈ ਕਿੱਦਾਂ ਅੱਗ ਲਾ ਕੇ ਜਿਹੜਾ ਉਹ ਦਲਿਤਾਂ ਨੂੰ ਸਾੜਿਆ ਜਾਂਦਾ ਕਿ ਤੁਸੀਂ ਚਾਹੁੰਦੇ ਹੋ ਇਸ ਜਿਹੜੇ ਵੱਡੇ ਦੁਸ਼ਮਣ ਨੂੰ ਬਚਾਉਣ ਲਈ ਅਸੀਂ ਹੋਰ ਜਿਹੜੀਆਂ ਪਾਰਟੀਆਂ ਉਹਨਾਂ ਨਾਲ ਰਲ ਕੇ ਇਸ ਦੁਸ਼ਮਣ ਨੂੰ ਦੇਸ਼ ਦੇ ਵਿੱਚੋਂ ਚੱਲਦਾ ਕਰੀਏ ਚਲੋ ਛੋਟੇ ਇਹ ਛੋਟਾ ਦੁਸ਼ਮਣ ਛੋਟਾ ਇਹ ਦੇਸ਼ ਦਾ ਦੁਸ਼ਮਣ ਹੈ ਛੋਟਾ ਦੁਸ਼ਮਣ ਕਿ ਸਿਆਸਤ ਦਾ ਦੁਸ਼ਮਣ ਹੈ ਛੋਟਾ ਇਹ ਦੇਸ਼ ਦਾ ਵੀ ਦੁਸ਼ਮਣ ਆ ਲੋਕਾਂ ਦਾ ਵੀ ਦੁਸ਼ਮਣ ਆ ਸੰਵਿਧਾਨ ਦਾ ਵੀ ਦੁਸ਼ਮਣ ਆ ਚਲੋ ਇੱਕ ਛੋਟਾ ਜਿਹਾ ਬ੍ਰੇਕ ਲੈਂਦੇ ਆ ਫਿਰ ਤੋਂ ਵਾਪਸ ਲੋਕ ਸੁਣਦੇ ਪਏ ਸਾਰੇ ਉਹ ਫੈਸਲਾ ਆਪੇ ਕਰ ਲਾਂਗੇ ਲੋਕ ਉਹ ਜਮਹੂਰੀ ਦਾ ਹੱਕ ਉਹਨਾਂ ਕੋਲ ਹੈਗਾ ਮੇਰੇ ਨਹੀਂ ਪਰ ਬੀਜੇਪੀ ਦੀ ਗੱਲ ਕਰ ਰਹੇ ਆਪੇ ਫੈਸਲਾ ਕਰ ਲਾਂਗੇ ਜੀਰਾ ਸਾਹਿਬ ਲੋਕ ਦੇਖਦੇ ਪਏ ਆ ਕਾਂਗਰਸ ਦੀ ਗੱਲ ਕਰ ਰਹੇ ਤੇ ਮੈਂ ਸਵਾਲ ਪੁੱਛਦਾ ਕੀ ਜੱਜ ਹੈ ਇਹ ਕਾਂਗਰਸ ਜੱਜ ਹੈ ਜਿਹੜੇ ਸਾਹਮਣੇ ਬੈਠੇ ਆ ਕਾਂਗਰਸ ਲਈ ਇੰਗਰਾ ਸਾਹਿਬ ਉਹ ਜੱਜ ਹੈਗੇ ਆ ਇਹ ਕਲੀਅਰ ਕਰਨ ਦੀ ਕਾਂਗਰਸ ਦੀ ਗੱਲ ਹੀ ਗੱਲ ਨਹੀਂ ਕਿ ਬੀਜੇਪੀ ਲਈ ਗਈ ਉਹ ਜੱਜ ਲੋਕ ਕਲੀਅਰ ਕਰਨਗੇ ਨਾ ਤੁਸੀਂ ਆਮ ਆਦਮੀ ਪਾਰਟੀ ਦੇ ਸਰਟੀਫਿਕੇਟ ਤੇ ਬੈਠੇ ਹੋ ਦੇਖੋ ਲੋਕਾਂ ਦਾ ਸਰਟੀਫਿਕੇਟ ਇਹਨਾਂ ਦੇ ਵੋਟ ਦੀ ਗੱਲ ਕਰ ਰਿਹਾ ਮੈਂ ਸਰ ਦੇਖੋ ਦੇਖ ਲੈਣਾ ਫਿਰ ਤੋਂ ਵਾਪਸ ਦੇਖੋ ਇਹਨਾਂ ਦੇ ਵੋਟ ਦੀ ਗੱਲ ਕਰ ਸਵਾਲ ਇਹ ਹੈਗਾ ਕਿ ਵੋਟਰਾਂ ਨੂੰ ਜਾਗਰੂਕ ਕਰਨ ਵਾਲੇ ਜਾਲ 'ਚ ਤਾਂ ਨਹੀਂ ਫਸ ਗਏ ਸਵਾਲ ਇੱਥੇ ਆ ਕੇ ਰੁਕਦਾ ਹੈਗਾ ਕਿਹੜਾ ਮੀਡੀਆ ਦਾ ਸੈਕਸ਼ਨ ਤੇ ਐਕਸ਼ਨ ਜਾਇਜ਼ ਹੈਗਾ ਸਵਾਲ ਉੱਥੇ ਵੀ ਹੈਗਾ ਕਿਉਂਕਿ ਸੋਸ਼ਲ ਮੀਡੀਆ ਮੇਨ ਸਟ੍ਰੀਮ ਮੀਡੀਆ ਰੀਜਨਲ ਮੀਡੀਆ ਬਹੁਤ ਸਾਰੇ ਮੀਡੀਆ ਹੈਗੇ ਆ ਉਸ ਮੀਡੀਆ 'ਤੇ ਵੀ ਸਵਾਲ ਹੈਗੇ ਆ ਕਿਹੜੇ ਮੁੱਦਿਆਂ 'ਤੇ ਮਿਸ਼ਨ 2019 ਆ ਕਿਹੜੀ ਕਿਸ਼ਤੀ ਆ ਜਿਹੜੀ ਉਹ ਕਿਹੜੇ ਪਾਣੀ 'ਚ ਚੱਲਣੀ ਚਾਹੀਦੀ ਆ ਬ੍ਰੇਕ ਤੋਂ ਵਾਪਸ ਆ ਕੇ ਸਾਰੇ ਸਵਾਲ ਹੋਣਗੇ ਜ਼ਰੂਰ ਵਾਲੇ ਕੋਈ ਪੁੱਛ ਰਿਹਾ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਮਿਸ਼ਨ 2019 'ਚ ਚੌਕੀਦਾਰ ਵਾਲੀ ਚਰਚਾ ਛੇੜ ਕੇ ਕੀ ਨਹੀਂ ਛੇੜਿਆ ਜਾ ਰਿਹਾ ਤਰਜੀਬ ਦਾਰਾ ਸਾਹਿਬ ਤੁਸੀਂ ਤਾਂ ਇੱਕ ਮੁਹਿੰਮ ਵੀ ਛੇੜਨ ਦਾ ਪਲਾਨ ਬਣਾਈ ਬੈਠੇ ਹੋ ਤੁਸੀਂ ਸਵਾਲ ਇਹ ਹੈਗਾ ਕਿ ਜਿਹੜੀ ਚਰਚਾ ਹੋਣੀ ਚਾਹੀਦੀ ਹੈ ਉਸ ਚਰਚਾ ਦੇ ਵਿਚਾਲੇ ਅਸੀਂ ਹੈਸ਼ਟੈਗ ਅਸੀਂ ਕੰਪੇਨ ਅਸੀਂ ਕਿਸ਼ਤੀਆਂ ਅਸੀਂ ਇਹਨਾਂ 'ਤੇ ਚਰਚਾਵਾਂ ਕਰਦੇ ਪਏ ਹੈਗੇ ਆ ਇਹਦੇ ਵਿੱਚ ਕਿਹੜਾ ਸੈਕਸ਼ਨ ਅਤੇ ਕਿਹੜਾ ਐਕਸ਼ਨ ਜ਼ਿੰਮੇਵਾਰ ਗੁਦਾਰਾ ਸਾਹਿਬ ਦੇਖੋ ਇੱਕ ਤਾਂ ਤੁਸੀਂ ਆਪਾਂ ਥੋੜ੍ਹਾ ਪਿਛੋਕੜ ਵੇਖੀਏ ਪਿਛਲੇ ਸਾਲ ਦੋ ਸਾਲ ਤੋਂ ਕਿਸਾਨਾਂ ਦੇ ਮੂਵਮੈਂਟ ਅਤੇ ਬੇਰੁਜ਼ਗਾਰਾਂ ਦੇ ਮੂਵਮੈਂਟਸ ਯੁਵਾਵਾਂ ਦੇ ਬਹੁਤ ਤੇਜ਼ੀ ਨਾਲ ਦੇਸ਼ ਦੇ ਵਿੱਚ ਉੱਠੇ ਅਤੇ ਉਹਨੂੰ ਪਬਲਿਕ ਡਿਸਕੋਰਸ ਦੇ ਵਿੱਚ ਮੀਡੀਆ ਦੇ ਵਿੱਚ ਵੀ ਲੋਕਾਂ ਦੀ ਗੱਲਬਾਤ ਦੇ ਵਿੱਚ ਵੀ ਚੋਣਾਂ ਦਾ ਮੁੱਦਾ ਬਣਦਾ ਨਜ਼ਰ ਆਇਆ ਅਨਫੋਰਚੁਨੇਟਲੀ ਜਦੋਂ ਇਹ ਗੱਲ ਹੋ ਰਹੀ ਸੀ ਉਦੋਂ ਹੀ ਪੁਲਵਾਮਾ ਹੋਇਆ ਪੁਲਵਾਮਾ ਅਤੇ ਬਾਲਾਕੋਟ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਹੈ ਮੋਦੀ ਸਾਹਿਬ ਦੇ ਨੇਤ੍ਰਿਤਵ ਦੇ ਵਿੱਚ ਉਹਨੇ ਅੱਗੇ ਹੁੰਦਾ ਸੀ ਨਾ ਕਿਸੇ ਬੂਥ ਦਾ ਕੈਪਚਰ ਹੋ ਜਾਂਦਾ ਸੀ ਹੁਣ ਤਾਂ ਉਹਨਾਂ ਨੇ ਦੇਸ਼ ਦੇ ਪੂਰੇ ਚੁਣਾਵ ਦਾ ਹੀ ਕੈਪਚਰ ਕਰਨ ਦੀ ਕੋਸ਼ਿਸ਼ ਕੀਤੀ ਹਰਨ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਦੇ ਅਧਿਕਸ਼ ਨੇ ਦਿੱਲੀ ਤੋਂ ਮਿਲਟਰੀ ਦੀ ਡਰੈਸ ਪਾ ਕੇ ਲੋਕਾਂ 'ਚ ਜਾਣ ਲੱਗ ਪਏ ਅਭਿਨੰਦਨ ਦੀ ਫੋਟੋ ਲੈ ਕੇ ਜਾਣ ਲੱਗ ਪਏ ਕਿਸ ਕਿਸ ਤਰ੍ਹਾਂ ਦਾ ਖੇਲ ਕੀਤਾ ਪੂਰੇ ਚੁਣਾਵ ਦਾ ਹਰਨ ਇਸ ਕਰਕੇ ਕੀਤਾ ਗਿਆ ਕਿ ਦੇਸ਼ ਦੇ ਅਸਲੀ ਮੁੱਦਿਆਂ 'ਤੇ ਗੱਲ ਨਾ ਹੋਵੇ ਮੁੱਦੇ ਕੀ ਨੇ ਕਿਸਾਨਾਂ ਨੂੰ ਤੁਸੀਂ ਕਿਹਾ ਡਬਲ ਇਨਕਮ ਕਰਾਂਗੇ ਕਿਸਾਨ ਆਤਮ ਹੱਤਿਆ ਕਰ ਰਹੇ ਨੇ ਉਹਨਾਂ ਦੀ ਗੱਲ ਨੂੰ ਪਾਸੇ ਕਰ ਦਿੱਤਾ ਗਿਆ ਯੁਵਾਵਾਂ ਦੇ ਬੇਰੁਜ਼ਗਾਰੀ ਦਾ ਸਵਾਲ ਸੀ ਸਿੱਖਿਆ ਦਾ ਸਵਾਲ ਸੀ ਹੈਲਥ ਦਾ ਸਵਾਲ ਸੀ ਉਹਨਾਂ ਨੂੰ ਪਾਸੇ ਕਰ ਦਿੱਤਾ ਗਿਆ ਵਾਪਸ ਲੋਟ ਕੇ ਆਉਣ ਦੀ ਗੱਲ ਹੀ ਨਹੀਂ ਕਰ ਰਹੇ ਇਹ ਸਾਰੇ ਹਾਲਤ ਦੇ ਵਿੱਚ ਮੈਂ ਕਹਿਣਾ ਚਾਹੁੰਦਾ ਜਿੱਥੇ ਦੇਸ਼ ਦੀ ਸੁਰੱਖਿਆ ਆਤੰਕਵਾਦ ਇੱਕ ਜ਼ਰੂਰੀ ਅਹਿਮ ਹਿੱਸਾ ਹੈ ਜਿੱਥੇ ਚਰਚਾ ਹੋਣੀ ਚਾਹੀਦੀ ਹੈ ਪਰੰਤੂ ਇਕੱਲਾ ਇਹ ਹੀ ਨਹੀਂ ਹੋ ਸਕਦਾ ਦੇਸ਼ ਦੇ ਹਾਸੀਅਤ ਰਹਿਣ ਵਾਲੇ ਲੋਕਾਂ ਦੇ ਜਿਹੜੇ ਅਧਿਕਾਰਾਂ ਦੀ ਗੱਲ ਹੈ ਉਹ 'ਤੇ ਵੀ ਚਰਚਾ ਹੋਣੀ ਚਾਹੀਦੀ ਹੈ ਜਲ ਜੰਗਲ ਜ਼ਮੀਨ ਦੇ ਸਵਾਲ 'ਤੇ ਵੀ ਚਰਚਾ ਹੋਣੀ ਚਾਹੀਦੀ ਹੈ ਮਨਰੇਗਾ ਦੀ ਵੀ ਚਰਚਾ ਹੋਣੀ ਚਾਹੀਦੀ ਹੈ ਜਿਹਦੀ ਸਰਕਾਰ ਪੈਸਾ ਨਹੀਂ ਦੇ ਰਹੀ ਇਸ ਕਰਕੇ ਜਿਹੜੀ ਸਰਕਾਰ ਅੱਗੇ ਕਾਂਗਰਸ ਦੇ ਟਾਈਮ 'ਚ ਜੋਬਲੈਸ ਕੰਮ ਚੱਲ ਰਹੇ ਸੀ ਹੁਣ ਜੋਬ ਲੋਸ ਹੋ ਗਿਆ ਜੋਬ ਘਟਣਾ ਸ਼ੁਰੂ ਹੋ ਗਈ ਹਾਲਤ ਇੱਥੋਂ ਤੱਕ ਪਹੁੰਚ ਗਈ ਕਿ ਸਰਕਾਰੀ ਅੰਕੜੇ ਬੇਰੁਜ਼ਗਾਰੀ ਦੇ ਸਰਕਾਰ ਜਾਰੀ ਕਰਨ ਤੋਂ ਬਚਣ ਲੱਗ ਗਈ ਛੁਪਾਉਣ ਲੱਗ ਗਈ ਉਹਨਾਂ ਨੂੰ ਇਹ ਜਦੋਂ ਹਾਲਤ ਨੇ ਉਦੋਂ ਅਤੇ ਇਲੈਕਸ਼ਨ ਨੂੰ ਇਸ ਤਰ੍ਹਾਂ ਹਰਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਜਿਹਦੇ 'ਚ ਵਿਪਕਸ਼ ਵੀ ਕਾਂਗਰਸ ਵਰਗੀ ਪਾਰਟੀਆਂ ਵੀ ਸਹਿਯੋਗੀ ਬਣਦੀ ਨਜ਼ਰ ਆਉਂਦੀਆਂ ਨੇ ਉਸ ਹਾਲਤ ਦੇ ਵਿੱਚ ਕਿਉਂ ਆ ਰਹੀਆਂ ਹਾਂ ਮੈਂ ਨਜ਼ਰ ਆ ਰਹੀਆਂ ਕਿਉਂ ਮੈਂ ਸਵਾਲ ਪਹਿਲਾਂ ਵੀ ਕੀਤਾ ਸੀ ਕਿਉਂ ਆ ਰਹੀਆਂ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਿਆਂ ਇਸ ਕਰਕੇ ਇਸੇ ਦੌਰਾਨ ਮੈਂ ਤੁਹਾਡੇ 'ਤੇ ਇਹ ਇੱਕ ਅਭਿਆਨ ਹੈ ਜਿਹੜਾ ਅਸੀਂ
ਅਸੀਂ ਇਕੱਲੇ ਨਹੀਂ, ਦੇਸ਼ ਦੇ ਬਹੁਤ ਸਾਰੇ ਸੰਗਠਨ, ਦਰਜਨਾਂ ਜਿਹੜੇ ਵੱਡੇ ਕੋਆਰਡੀਨੇਸ਼ਨ ਨੇ, ਆਲ ਇੰਡੀਆ ਕਿਸਾਨ ਸੰਘਰਸ਼ ਸਮਨਵੇ ਸਮਿਤੀ, NAPM, ਰਾਈਟ ਟੂ ਐਜੂਕੇਸ਼ਨ, ਰਾਈਟ ਟੂ ਫੂਡ, ਇਹ ਸਾਰੇ ਸੰਗਠਨ ਜਿਹੜੇ ਨੇ ਉਹ ਮਿਲ ਕੇ ਜਿਹਦੇ ਵਿੱਚ ਕਰੀਬ 600 ਸਿਵਿਲ ਸੁਸਾਇਟੀ ਗਰੁੱਪਸ ਨੇ, ਉਹ ਕਰਨ ਜਾ ਰਹੇ ਨੇ ਮੇਰਾ ਵੋਟ ਮੇਰਾ ਚੁਣਾਵ ਮੇਰਾ ਮੁੱਦਾ। ਸਾਹਿਬ ਜੀ ਦਾਰਾ ਸਾਹਿਬ, ਤੁਹਾਡੇ ਇੱਕ ਸਵਾਲ ਉੱਠੂਗਾ ਜੀ ਦਾਰਾ ਸਾਹਿਬ, ਤੁਹਾਡੇ ਸਵਾਲ ਦਾ ਜਵਾਬ ਮੈਂ ਇਹ ਸਵਾਲ ਇਸੇ ਨਾਲ ਜੁੜਿਆ ਹੋਇਆ, ਤੁਹਾਡੇ ਇੱਕ ਸਵਾਲ ਉੱਠੂਗਾ, ਤੁਸੀਂ ਉਹ ਪਾਰਟੀਆਂ ਜਿਨ੍ਹਾਂ ਪਾਰਟੀਆਂ ਦੀ ਲੋਕ ਸਭਾ ਚੋਣਾਂ ਵਿੱਚ ਕੋਈ ਅਹਿਮੀਅਤ ਨਹੀਂ ਹੋਵੇਗੀ, ਇਸ ਕਰਕੇ ਤੁਸੀਂ ਮੀਡੀਆ ਦੀ ਅਟੈਂਸ਼ਨ ਲੈਣ ਦੇ ਲਈ ਇਹੋ ਜਿਹੇ ਮੁੱਦੇ ਛੇੜ ਰਹੇ ਹੋ, ਇਸ ਤੋਂ ਅੱਗੇ ਕੁਛ ਨਹੀਂ ਹੈਗਾ ਜੀ ਦਾਰਾ ਸਾਹਿਬ, ਇਹ ਸਵਾਲ ਦਾ ਕੀ ਜਵਾਬ? ਬਿਲਕੁਲ ਮੈਂ ਇਮਾਨਦਾਰੀ ਨਾਲ ਜਵਾਬ ਦਵਾਂਗਾ। ਦੇਸ਼ ਦੇ ਮੁੱਦਿਆਂ ਨੂੰ ਪ੍ਰਮੁੱਖਤਾ 'ਚ ਰੱਖਣ ਵਾਸਤੇ ਅਸੀਂ ਮੀਡੀਆ ਦਾ ਸਹਿਯੋਗ ਮਿਲੇਗਾ, ਅਸੀਂ ਧੰਨਵਾਦੀ ਹੋਵਾਂਗੇ। ਅਸੀਂ 23 ਮਾਰਚ ਨੂੰ ਸ਼ਹੀਦੀ ਦਿਵਸ 'ਤੇ ਸਾਰੇ ਦੇਸ਼ ਦੇ ਵਿੱਚ ਹਜ਼ਾਰਾਂ ਥਾਂ 'ਤੇ ਕੰਪੇਨ ਕਰਨ ਜਾ ਰਹੇ ਹਾਂ ਕਿ ਇਹ ਬੈਨਰ ਲੈ ਕੇ ਲੋਕਾਂ ਦੇ ਵਿੱਚ ਇਹ ਆਵਾਜ਼ ਕਿ ਦੇਸ਼ ਦੇ ਅਸਲੀ ਮੁੱਦਿਆਂ 'ਤੇ ਚਰਚਾ ਕੀਤੀ ਜਾਵੇ, ਸਿਰਫ ਚੌਕੀਦਾਰ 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 ਚਲਾ ਕੇ ਨਹੀਂ। ਇੱਕ ਅਭਿਆਨ ਨੂੰ ਅਸੀਂ ਚਲਾ ਰਹੇ ਹਾਂ, ਅਸੀਂ ਚਾਹੁੰਦੇ ਹਾਂ ਦੇਸ਼ ਨੂੰ ਸੁਣੇ, ਅਸੀਂ ਚਾਹੁੰਦੇ ਹਾਂ ਮੀਡੀਆ ਨੂੰ ਅੱਗੇ ਲੈ ਕੇ ਜਾਵੇ, ਅਸੀਂ ਚਾਹੁੰਦੇ ਹਾਂ ਸਾਰੀ ਪਾਰਟੀ ਨੂੰ ਅੱਗੇ ਲੈ ਕੇ ਜਾਵੇ। ਕਿਹੜੇ ਮੀਡੀਆ ਨੂੰ ਤੁਸੀਂ ਕਹੋਗੇ ਅੱਗੇ ਲੈ ਕੇ ਜਾਵੇ? ਅਸੀਂ ਤੁਹਾਡੇ ਕੋਲ ਬੈਠੇ ਤੁਹਾਨੂੰ ਕਹਿ ਰਹੇ ਹਾਂ, ਸੋਸ਼ਲ ਮੀਡੀਆ 'ਤੇ ਕਹਿ ਰਹੇ ਹਾਂ, ਦੇਸ਼ ਦੇ ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਕਹਿ ਰਹੇ ਹਾਂ, ਜੇ ਤੁਸੀਂ ਪਰਸੋਂ ਪ੍ਰੈਸ ਕਾਨਫਰੰਸ 'ਤੇ ਦਿੱਲੀ, ਜੇ ਤੁਸੀਂ ਸਾਰੇ ਅਖਬਾਰ ਵੇਖੋਗੇ ਤੇ ਅਨੇਕਾਂ ਖਬਰਾਂ ਨੇ। ਇਹਦੇ ਨਾਲ ਨਾਲ ਮੈਂ ਥੋੜੀ ਹੋਰ ਗੰਭੀਰ ਗੱਲ ਕਰਦੇ ਹਾਂ, ਇਸੇ ਗਰੁੱਪ ਇਸ ਤਰ੍ਹਾਂ ਦੇ ਗਰੁੱਪਸ ਨੇ ਮਿਲ ਕੇ ਇੱਕ ਰੀਕਲੇਮਿੰਗ ਦਾ ਰਿਪਬਲਿਕ, ਗਣਤੰਤਰ ਕੀ ਪੁਨਃ ਬਹਾਲੀ, ਇੱਕ ਪੂਰਾ ਵਿਜ਼ਨ ਡਾਕੂਮੈਂਟ ਦੀ ਹੈ, ਜਿਹਦੇ ਵਿੱਚ ਅਸੀਂ ਕਿਹਾ ਕਿ ਦੇਸ਼ ਦੇ ਵਿੱਚ ਸਾਹਮਣੇ ਆਹ ਸਵਾਲ ਨੇ, ਆਹ ਵਿਜ਼ਨ ਹੋਣਾ ਚਾਹੀਦਾ, ਦੇਸ਼ ਦਾ ਉਦਾਰ ਇਹਦੇ ਨਾਲ ਹੋਣਾ। ਅਸੀਂ ਚਾਹੁੰਦੇ ਹਾਂ ਪੂਰੀ ਬਹਿਸ ਹੋਤੇ ਹੋਏ, ਜਿਹਨਾਂ ਜਿੱਤਣਾ, ਜਿਹੜੇ ਨੰਬਰ 2 ਤੇ 1 ਦੀ ਲੜਾਈ 'ਚ ਪਏ ਨੇ, ਇੱਧਰੋਂ ਤੋੜ ਰਹੇ ਨੇ, ਉੱਧਰੋਂ ਤੋੜ ਰਹੇ ਨੇ, ਚੋਰਾਂ ਨੂੰ ਆਪਦੇ ਨਾਲ ਮਿਲਾ ਰਹੇ ਨੇ, ਉਹਨਾਂ ਨੂੰ ਵੀ ਅਸੀਂ ਕਹਿ ਰਹੇ ਹਾਂ ਤੁਸੀਂ ਵੀ ਉਹਦੀ ਗੱਲ ਕਰੋ। ਠੀਕ, ਮੈਂ ਇੱਕ ਗੱਲ ਹੋਰ ਤੁਹਾਨੂੰ ਕਹਿ ਦਿਆਂ ਚੌਕੀਦਾਰ ਬਾਰੇ, ਤੁਸੀਂ ਚੌਕੀਦਾਰ ਦੀ ਗੱਲ ਕੀਤੀ, ਬਹੁਤ ਅੱਜ ਕੱਲ੍ਹ ਚੱਲ ਰਿਹਾ, ਉਹਨੂੰ ਕੰਪੇਨ ਕਰ ਰਿਹਾ ਟਵਿੱਟਰ ਤੇ, ਮੈਂ ਵੀ ਬੇਰੁਜ਼ਗਾਰ ਹਾਂ, ਜੇ ਦੇਖੋ ਨਾ, ਇੱਕ ਪਾਸੇ ਆਰਗੇਨਾਈਜ਼ਡ ਪਾਰਟੀ ਦਾ, ਦੂਜੇ ਪਾਸੇ ਆਰਗੇਨਿਕ ਸਪੌਂਟੇਨੀਅਸ ਹੈ। ਪਰ ਹਰਿਆਣਾ ਦੀ ਮੈਂ ਤੁਹਾਨੂੰ ਗੱਲ ਦੱਸਦੇ ਹਾਂ, 510 ਬੱਸਾਂ ਦੇ ਹਰਿਆਣਾ ਸਰਕਾਰ ਨੇ ਬੀਜੇਪੀ ਨੇ ਟੈਂਡਰ ਦਿੱਤੇ, ਪਰ ਕਿਲੋਮੀਟਰ 37 ਰੁਪਏ ਦਾ ਟੈਂਡਰ ਦਿੱਤਾ ਗਿਆ, ਹੁਣ 190 ਬੱਸਾਂ ਦੇ 6 ਮਹੀਨੇ ਬਾਅਦ ਲਏ, ਉਹਦਾ ਰੇਟ ਆਇਆ 22 ਰੁਪਏ। ਅੱਜ ਕਿੰਨੇ ਅਖਬਾਰਾਂ ਦੇ ਵਿੱਚ ਖਬਰ ਛਪੀ ਹੈ, ਉਹ ਸਰਕਾਰ ਚੌਕੀਦਾਰੀ ਕਰ ਰਹੀ ਹੈ ਕਿ ਜਿਹੜੇ ਚੋਰ ਨੇ ਲੁਟੇਰੇ ਨੇ ਉਹਨੂੰ ਸਹਿਯੋਗ ਕਰ ਰਹੀ ਹੈ, ਰਾਫੇਲ ਤੋਂ ਲੈ ਕੇ ਸਾਰੇ ਮੁੱਦੇ ਸਾਹਮਣੇ ਨੇ, ਇਸ ਕਰਕੇ ਜਨਤਾ ਦਾ ਤੁਸੀਂ ਇੱਕ ਸਵਾਲ ਚੱਕ ਰਹੇ ਹੋ ਕਿ ਨਾ ਤਾਂ ਮੀਡੀਆ ਦਾ ਬਹੁਤ ਵੱਡਾ ਸੈਕਸ਼ਨ ਤੇ ਨਾ ਸਰਕਾਰਾਂ, ਇਹ ਸਾਰੀਆਂ ਮਿਲ ਕੇ ਤੇ ਵਿਰੋਧੀ ਪਾਰਟੀਆਂ, ਇਹ ਸਾਰੀਆਂ ਮਿਲ ਕੇ ਲੋਕਾਂ ਨੂੰ ਮੂਰਖ ਬਣਾ ਰਹੀਆਂ, ਤੁਸੀਂ ਇਹ ਕਹਿਣਾ ਚਾਹ ਰਹੇ ਹੋ? ਇਹਨਾਂ ਜਨਰਲਾਈਜ਼ ਕਰਕੇ ਤੇ ਇਹਨਾਂ ਸਵੀਪਿੰਗ ਸਟੇਟਮੈਂਟ ਦੇਣਾ ਮੇਰੀ ਆਦਤ ਨਹੀਂ ਗੀ। ਸਰਕਾਰ ਜਿਹੜੀ ਵਰਤਮਾਨ ਸਪੈਸਿਫਿਕ ਕਰ ਦੋ ਪਾਰਟੀ ਦੀ ਸਪੈਸਿਫਿਕ ਕਰ ਰਹੇ, ਉਹਨੇ ਲਗਾਤਾਰ ਲੀਡ ਲਿੱਤਾ ਕਿ ਮੁੱਦਿਆਂ ਤੋਂ ਕਿਵੇਂ ਭਟਕਾਇਆ ਜਾਵੇ, ਕਿਉਂਕਿ ਜਵਾਬਦੇਹੀ ਉਹਦੀ ਹੈ। ਡਬਲ ਇਨਕਮ ਕਰਨ ਦੀ ਗੱਲ ਉਹਨੇ ਕੀਤੀ ਸੀ, ਰੋਜ਼ਗਾਰ ਦਾ ਵਾਅਦਾ ਉਹਨੇ ਕੀਤਾ ਸੀ। ਕਾਂਗਰਸ ਵਰਗੀ ਪਾਰਟੀਆਂ ਜਿਨ੍ਹਾਂ ਦਾ ਆਪਦਾ ਪਿਛੋਕੜ ਬਹੁਤ ਖਤਰਨਾਕ ਰਿਹਾ, ਉਸੇ ਤਰ੍ਹਾਂ ਦੇ ਬਹੁਤ ਸਾਰੇ ਕੰਮ। ਮੇਰਾ ਸਵਾਲ ਬੜਾ ਸਿੰਪਲ ਹੈ, ਵੋਟਰਾਂ ਨੂੰ ਜਾਗਰੂਕ ਕਰਨ ਵਾਲੇ ਇਸ ਜਾਲ ਵਿੱਚ ਫਸਦਾ ਨਹੀਂ ਗਏ? ਨਹੀਂ, ਬਿਲਕੁਲ ਨਹੀਂ ਫਸੇ। ਚਲੋ ਠੀਕ ਹੈ, ਵੋਟਰਾਂ ਦੇ ਜਾਗਰੂਕ ਹੋਣ ਤੋਂ ਜੇ ਕੋਈ ਫਸਦਾ ਹੈ ਤੇ ਉਸ ਤੋਂ ਬੜੇ ਗਲਤ ਪੋਲੀਟੀਕਲ ਪਾਰਟੀ ਹੈ, ਦੇਸ਼ ਦਾ ਦੁਸ਼ਮਣ ਕੌਣ ਹੋਏਗਾ? ਵੋਟਰਾਂ ਦੇ ਜਾਗਰੂਕ ਹੋਣਾ ਤਾਂ ਸਾਡੇ ਸਾਰਿਆਂ ਦਾ ਧਰਮ ਹੈ। ਵੋਟਰਾਂ ਨੂੰ ਜਾਗਰੂਕ ਜਿਨ੍ਹਾਂ ਨੇ ਵੋਟਰਾਂ ਨੂੰ ਜਾਗਰੂਕ ਕਰਨਾ ਸੀ ਕਿ ਉਹ ਇਸ ਜਾਲ ਵਿੱਚ ਤਾਂ ਨਹੀਂ ਫਸ ਗਏ? ਨਹੀਂ, ਬਿਲਕੁਲ ਨਹੀਂ। ਵੋਟਰਾਂ ਨੂੰ ਜਾਗਰੂਕ ਕਰਨ ਨਾਲ ਕਿਵੇਂ ਫਸ ਸਕਦਾ ਹੈ? ਵੋਟਰਾਂ ਨੂੰ ਜਾਗਰੂਕ ਨਹੀਂ, ਗੁੰਮਰਾਹ ਕਰਕੇ ਵੋਟਾਂ ਹੜਪਣ ਵਾਲੇ ਫਸ ਰਹੇ ਨੇ ਇਹਦੇ ਵਿੱਚ, ਜਿਹਦੇ ਵਿੱਚ ਭਾਰਤੀ ਜਨਤਾ ਪਾਰਟੀ ਤੋਂ ਲੈ ਕੇ ਕਾਂਗਰਸ ਤੱਕ ਬਹੁਤ ਸਾਰੀ ਪਾਰਟੀਆਂ ਨੇ। ਰਸਮਜੀਤ ਸਿੰਘ, ਇਹ ਕਹਿ ਰਹੇ ਆ ਬੀਜੇਪੀ ਬਹੁਤ ਵੱਡੀ ਪਾਰਟੀ ਹੈ, ਕਾਂਗਰਸ ਬਹੁਤ ਵੱਡੀ ਪਾਰਟੀ ਹੈ, ਜਿਨ੍ਹਾਂ ਨੇ ਇਹ ਜਿਹੜੇ ਇਸ ਜਾਲ ਵਿੱਚ ਫਸੇ ਹੋਏ ਆ, ਇਸ ਜਾਲ 'ਚੋਂ ਕੱਢਣ ਵਾਲਾ ਕੰਮ ਹੈ ਜਿਹੜਾ, ਉਹ ਜਿਹੜੀਆਂ ਇਹ ਕਹਿ ਰਹੇ ਆ 600 ਜਥੇਬੰਦੀਆਂ ਰਲ ਗਈਆਂ ਹੈਗੀਆਂ, ਉਹ ਕੰਮ ਕਰ ਸਕਣਗੀਆਂ? ਚਲੋ, ਉਹ ਇੱਕ ਕਿਸਮ ਦਾ ਮੋਰਲ ਸਟੈਂਡ ਤੇ ਲੈ ਸਕਦੀਆਂ, ਇੱਕ ਲੋਕਾਂ ਵਿੱਚ ਥੋੜ੍ਹੀ ਜਿਹੀ ਅਵੇਅਰਨੈਸ ਕਰਨੀ ਆ, ਪਰ ਜਿੱਥੋਂ ਤੱਕ ਰਾਜਨੀਤੀ ਹੈ, ਰਾਜਨੀਤੀ ਤਾਂ ਇੱਕ ਵਿਗਿਆੜਾਂ ਦੀ ਲੜਾਈ ਹੈ, ਉਹਦੇ ਵਿੱਚ ਜਿਹੜੇ ਸਿਆਣੇ ਬਿਆਣੇ ਬੰਦੇ ਜਿਸ ਤਰ੍ਹਾਂ ਇਸ਼ੂਜ਼ ਗੁਦਾਰਾ ਜੀ ਰੇਜ਼ ਕਰ ਰਹੇ ਆ, ਉਹ ਹੁੰਦੇ ਰਹਿਣ ਮੀਡੀਆ 'ਚ, ਤਾਂ ਕੋਈ ਮਾੜੀ ਗੱਲ ਨਹੀਂ ਹੈ, ਪਰ ਉਹ ਜਿਹੜੀ ਲੜਾਈ, ਜਿਹੜੀ ਭੀਸ਼ਣ ਲੜਾਈ 2019 ਦੀ ਹੈ, ਜਿਹੜਾ ਖਤਰਾ ਆਪਾਂ ਇੱਥੇ ਡਿਸਕਸ ਕਰ ਰਹੇ ਹਾਂ, ਉਹਦੇ 'ਚ ਕਿੰਨੇ ਕੁ ਕਾਰਗਰ ਹੋਣਗੇ, ਇੱਥੇ ਜ਼ਿਆਦਾ ਇਹਦਾ ਬਿਹਤਰ ਜਵਾਬ ਤਾਂ ਗਦਾਰਾ ਜੀ ਦੇ ਸਕਦੇ ਆ। ਮੈਨੂੰ ਕੋਈ ਉਹਦਾ ਤੁਰੰਤ ਲੱਗਦਾ ਨਹੀਂ ਹੈ ਕਿ ਕੁਛ ਉਹ ਰਾਜਨੀਤਿਕ ਰੂਪ ਜਾਂ ਵੋਟਾਂ ਦੇ ਵਿੱਚ ਕਨਵਰਟ ਹੋ ਕੇ ਵੀ ਉਸ ਓਪੀਨੀਅਨ ਦਾ ਜ਼ਿਆਦਾ ਕੋਈ ਨਹੀਂ। ਸਵਾਲ ਇਹ ਹੈ ਪ੍ਰਸਮਜੀਤ ਸਿੰਘ, ਟਵਿੱਟਰ ਫੇਸਬੁੱਕ 'ਤੇ ਲੜਾਈ ਲੜੀ ਜਾ ਰਹੀ ਹੈ? ਠੀਕ ਹੈ। ਰਹੀ ਗੱਲ, ਮੈਨੂੰ ਜਿਹੜੀ ਸਭ ਤੋਂ ਜਿਹੜੀ ਖਤਰਨਾਕ ਗੱਲ ਲੱਗਦੀ ਹੈ ਕਿ ਇਸ ਦੇਸ਼ ਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਭਾਵੇਂ ਹੌਲੀ ਹੌਲੀ ਲਿਪ ਸਰਵਿਸ ਹੀ ਸਹੀ, ਵਿਕਾਸ ਦਾ ਨਾਂ ਚੱਲਦਾ ਸੀ ਇਲੈਕਸ਼ਨ ਦੇ ਵਿੱਚ, ਅਤੇ ਵਾਅਦੇ ਵੀ ਇਲੈਕਸ਼ਨ ਸ਼ੁਰੂ ਹੋਣ 'ਤੇ ਵੀ, ਅਤੇ ਰਿਪੋਰਟ ਕਾਰਡ ਵੇਲੇ ਵੀ। ਹੁਣ ਉਹ ਸਾਰਾ ਹੀ ਇੱਕ ਪਾਸੇ ਹੋ ਗਿਆ, ਅਤੇ ਜਿਵੇਂ ਕਿ ਇਉਂ ਲੱਗਦਾ ਦੇਸ਼ ਦੇ ਵਿੱਚ ਬੀਜੇਪੀ ਨੇ ਬਾਕੀ ਪਾਰਟੀਆਂ ਲਈ ਵੀ ਏਜੰਡਾ ਸੈੱਟ ਕਰਤਾ ਹੋਵੇ, ਕੋਈ ਕੋਈ ਧਰਮ ਦੇ ਨਾਂ ਦੇ ਉੱਤੇ, ਕੋਈ ਭਾਸ਼ਾ ਦੇ ਨਾਂ ਦੇ ਉੱਤੇ, ਕੋਈ ਜਾਤ ਦੇ ਨਾਂ ਦੇ ਉੱਤੇ, ਇੱਧਰ ਨੂੰ ਸਾਰਾ ਚੱਲ ਪਿਆ। ਔਰ ਜਿਹੜਾ
जेडे आम लोग आ जेडे वोटर आ वो इस सारी चर्चा चो डिस्कशन चो इस सारे प्रक्रिया चो ही बाहर है गए ये किधर नू जाऊगा आने वाले समय च कित्थे गया मेक इन इंडिया क्यों नहीं उहदे बारे गल कीती जांदी भी असी किन्नी नवी इंडस्ट्री लैके आए किन्नी नवी इंपलायमेंट जनरेट की असी किन्ना एजुकेशन बेहतर किया कि असी 3% तो 6% जी डी पी का बजट एजुकेशन कर दिता ज जिस तरह गुदारा जी कह रहे थे मनरेगा के किन्नी असी पैसे वधाते कि असी कई सूबे मिनीमम वेज भी नहीं मिलती कि ये जेडे विकास की सारिया गल्ला जिदे करके बीजेपी आई सी और निंद के आए थे कांग्रेस में वो तो सारिया एक पास रह गई मैनू लगता जो कोई पार्टी अन्नी देश भगती का प्रचार करे जो पार्टी कोई भी किसी के थोड़े जे भी डेसेंट न थोड़े जे भी वखरेपण न देश में एक खतरे की घंटी बजा दे कि इस तो देश तो खत इन देश तो खतरा ये देश ध्रोही है देश विरोधी हैगा तो देश में आप ही अपने हाथ च अपने नाल डेफिनेशन जोड़ के बाकी सारियां नू बाहर कर देना सब तो खतरा यह है। मैनू लगता कि जेडे लोग अज देश भगती का चोगा पहन के और दे कह रहे हैं कि असी देश की अखंडता दे, देश की अखंडता लई एक वड्डे चौकीदार हां वड्डे पहरेदार हां जे वो इस तरह ही रहे तो ये देश नू वो तोड़न दे भाईवाल होंगे। ठीक है सुखरागुरा हाँ बोलो। देखो इस चैनल के उपर मैं जल्दी जल्दी आया क्योंकि मैं पता लगा भी अज लोग मुद्दों की गल करते अज लोगों की गल होगी पार्टियां लोगों को नीति लेके जाएगियां पर मैनू फिर इतने कह लग्या ये ग्रेज नहीं करूँगा ये डिबेट उधर पासे तुर पी जिधरों लोग परेशान है जिहड़ियां उही डिबेटां रोज यही डिबेटां रोज डिबेटां ये फलाना उहदे कोले गया फलाना अभिनंदन जी दी टी शर्ट लेके जा रहा चलो मैं तुहाडे मुद्दे डिबेट कर हां मैं दस्सदा मैं तुहाडे तुहाडे लीडर दी गल दस्सदा तुहाडे लीडर दी गल दस्सदा तुहाडे लीडर दा सवाल सुन लो एक मिनट तुहाडे लीडर दा सवाल सुन लो सर एक मिनट सुखराज गोरा जी तुहाडे लीडर दा सवाल सुन लो सर सवाल तुसी के अरविंद केजरीवाल दा सवाल नहीं सुनना चाहते जी वो कहंदे आ कि हुण जिहड़ा मुस्लिम वोट बैंक है वो कांग्रेस तो थोड़ा रुसदा पिया हैगा साडे वल आ रहा तुसी आप दे आप नूं कहंदे सी असीं सियासत बदलण आए आ ये किहो जी सियासत बदलना आए सी तुसी जिंदे विच तुसी मुस्लिम हिंदू दी तुसी गल करना पिया तां करदे पए सीगे तुसी की नवा करता फिर तुसी तुसी ये भी दसो जदों काजी साहब ने 2014 दे विच कहा ते केजरीवाल साहब ने स्टेटमेंट दित्ती सी याद होना तुहानूं दिल्ली च कहा सी कि नहीं दसो हाल पता की है पंजाब दे किसानां ने बड़े चा नाल 50,000 किले का खर्च के आलू बीजे तुहानू पता जिन्हें इत्थे डिबेट दे विच मैं सर तुहानू चैनल वालियां नू नहीं कह रहा जिन्हें पार्टियां दे नुमाइंदे बैठे पता तुहानू की हाल है फसल दा उच्चे ढेर लगे आलूआं दे कोई उत्थे रेट लाउण नहीं गया गोरा जी ये भी दसो नाल गोरा जी साहब बैठे उहनूं पुछो आलू बीजण वाला किसान दा की हाल है ते जिहड़े उहदे ते बना बना के वेचदे हैगे रेफर दे विच पा के उहनां दा की हाल है नाल एक आलू छड्डो एक आलू दा ट्रक असीं फ्री लाउण नूं तियार आ किसान ते एक आलू तो बनदा पैकेट 20 रुपए दा पर सवाल इत्थे आके रुकता हैगा देश दी किसानी है जिहड़ी उह सिर्फ वोट बैंक बन के रह गई हैगी है वोटां वेले किसान याद आउंदे आ ते शायद जिहड़े हुण आलूआं दी चिंता कीती जा रही है इह आलू पता नहीं किन्ने सालां तों रुलदे पए हैगे आ इह सब दे विचाले पूरे मुल्क दा किसान फसिया होया किते फायरिंग भी हो जाती है उस दे भी मुजारे किए जाते हैं हुण शायद किसान जथेबंदियां दे मुद्दे आ जिहड़े उह इस सियासत विच्चों गायब है किया क्योंकि देश की किसानी जे सारा लई अहम होंदी तो शायद उन ते गल होंदी हुण तां गल होंदी है सरहद पार की गल तो हो रही है पर सरहद के नेड़े रहन वाले किसान की गल अज भी नहीं हो रही बिल्कुल तो वापस पाले कोई पुछ रहे बड़ा सवाल अभी पुछ रहे मिशन 2019 चौकीदार वाली चर्चा छेड़ के की नहीं छेड़िया जा रहा मैं आ रहा जीवदारा थोड़े को साहब एक सवाल तुम शुरू किया इस मुल्क के
जो साड़ी सरकार आई असी किसानों का कर्जा माफ़ कर देंगे, जो साड़ी सरकार आई तो किसान रुलणगे नहीं, बहुत सारे तुसी मुद्दे छेड़े सीगे, वह भी गायब हो गए? नहीं, गायब नहीं हुए। मैं तुहानू ये दसना चाहना कि साड़ी जिहड़ी आ 2019 दी मैनीफेस्टो है, इहदा साडा मैनीफेस्टो आ जाएगा, उहदे विच असीं सीधी गल ते आप क्लीयर कर रहे हैं कि C2 फॉर्मूला हरियाणा दे विच किसान पूरे देश दे विच लाउंच हो रहा, और वह असीं मैनीफेस्टो च लैके आवांगे। पिछले भी मैनीफेस्टो जिहड़े साडे आए ने वह असीं पूरे आलमोस्ट 80-90% जिहड़े है पूरे किते है, और ये सब तो वड्डा किसानों का मुद्दा होएगा। क्लीयर गल आएगी स्वामीनाथन कमीशन, स्वामीनाथन कमीशन की रिपोर्ट जी है, और C2 फार्मूला जो है लागू कर देंगे। गुस्सा क्यों कर जाने, मैं तो बहुत सहज तरीके से गल। हाँ जी, हाँ जी, बिल्कुल। स्वामीनाथन कमीशन तुम बनाया, तुम लेके आए स्वामीनाथन कमीशन की रिपोर्ट, किन्ने साल तुम सामने? असि लेके नहीं सी आए, किन्ने साल तुम सामने? सुनो सुनो, उसके मैंबर से ਸਾਡੇ ਜਿਹੜੇ ਕਾਂਗਰਸ ਦੇ ਵਿਚਾਰਕ ਹੈਗੇ, ਸਾਡੇ ਕਾਂਗਰਸ ਦੇ ਜਿਹੜੇ ਹੁੱਡਾ ਸਾਹਿਬ ਨੇ, ਉਹ ਦੇ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਤੁਸੀਂ ਲਾਗੂ ਨਹੀਂ ਕਰ ਸਕੇ। ਹਾਂ, ਬਿਲਕੁਲ ਨਹੀਂ ਲਾਗੂ ਕਰ ਸਕੇ। ਅਰਜੀਤ ਦਾਰਾ ਸਾਹਿਬ, ਮੈਂ ਤੁਹਾਨੂੰ ਇਹ ਕਹਿ ਰਿਹਾ ਕਿ 2019 ਦੇ ਵਿੱਚ ਅਸੀਂ ਲਾਗੂ ਕਰਾਂਗੇ ਆਹ ਗੱਲ ਲੈ ਕੇ ਆਵਾਂਗੇ ਮੈਨੀਫੈਸਟੋ 'ਚ, ਔਰ ਕਰਾਂਗੇ। ਪਹਿਲੇ ਅਸੀਂ ਮੈਨੀਫੈਸਟੋ 'ਚ ਨਹੀਂ ਲਿਆਏ, ਉਹ ਸਵਾਮੀਨਾਥਨ ਜੀ ਨੇ ਉਹ ਰਿਪੋਰਟ ਸਾਡੇ ਟਾਈਮ 'ਤੇ ਦਿੱਤੀ ਸੀ। ਇਹਨਾਂ ਨੇ ਕਿਸਾਨਾਂ 'ਤੇ ਬੋਲ ਲੜਾਈ ਲੜੀ, ਇਹਨਾਂ ਨੂੰ ਪੁੱਛ ਲਓ, ਸ਼ਾਇਦ ਹੋ ਸਕਦਾ ਮੈਨੂੰ ਵੀ ਨਾ ਪਤਾ ਹੋਵੇ, ਤੁਹਾਨੂੰ ਵੀ ਨਾ ਪਤਾ ਹੋਵੇ। ਨਾ, ਮੈਨੂੰ ਪਤਾ। ਅਰਜੀਤ ਦਾਰਾ ਸਾਹਿਬ, ਇਹ ਕਿਸਾਨਾਂ ਦੇ ਲਈ ਜਿਹੜੇ ਹੁਣ ਕਾਂਗਰਸ ਜਿਹੜਾ ਵਾਅਦਾ ਕਰ ਰਹੀ ਹੈ ਵੀ ਹੁਣ 2019 ਵਿੱਚ ਅਸੀਂ ਲਾਗੂ ਕਰ ਦਾਂਗੇ, ਇਹਨਾਂ 'ਤੇ ਵਿਸ਼ਵਾਸ ਕਰ ਲਈਏ? ਪਿਛਲੇ ਪਿਛੋਕੜ ਵੇਖੀਏ ਤਾਂ ਵਿਸ਼ਵਾਸ ਕਰਨਾ ਓਨਾ ਹੀ ਔਖਾ ਹੈ, ਕਿਉਂਕਿ ਕਮਿਸ਼ਨ ਦੀ ਰਿਪੋਰਟ ਆਉਣ ਤੋਂ ਬਾਅਦ ਬਹੁਤ ਸਾਲ ਤੱਕ ਇਹਨਾਂ ਦੀ ਸਰਕਾਰ ਰਹੀ, ਉਹਦੀ ਚਰਚਾ ਹੀ ਨਹੀਂ ਹੋਈ। ਨਾ ਸਿਰਫ ਕਿਉਂ ਨਹੀਂ ਹੋਈ, ਅਸੀਂ ਮੁੱਲ ਦਿੱਤਾ ਜ਼ਿਆਦਾ, ਲੇਕਿਨ ਉਹ ਦੇਣ ਲਈ ਸਾਡੇ ਕੋਲ ਬਜਟ ਦਾ ਹਿਸਾਬ ਕਿਤਾਬ ਨਹੀਂ ਸੀਗਾ। ਦੀ ਗੱਲ ਵਿਚਾਰੇ ਕਿਸਾਨ ਦੀ ਗੱਲ ਤਾਂ ਕਰ ਲੈਂਦੇ, ਬਜਟ ਨਹੀਂ ਸੀਗਾ, ਵਿਚਾਰਾ ਨਹੀਂ ਕਹਿਣਾ ਮੈਂ। ਉਸ ਟਾਈਮ ਤੇ ਬਜਟ ਨਹੀਂ ਸੀਗਾ, ਔਰ ਉਸ ਟਾਈਮ ਤੇ ਅਸੀਂ ਅਮਾਉਂਟ ਵਧਾ ਕੇ ਕਿਸਾਨਾਂ ਨੂੰ ਦਿੱਤੀ ਸੀਗੀ, ਲੇਕਿਨ ਉਹਨਾਂ ਬਜਟ ਨਹੀਂ ਸੀਗਾ, ਲੇਕਿਨ ਅਸੀਂ ਹੁਣ ਮੈਨੀਫੈਸਟੋ 'ਚ ਲੈ ਕੇ ਆਵਾਂਗੇ ਔਰ ਉਹਨੂੰ ਆਪਾਂ ਪੂਰਾ ਕਰਾਂਗੇ। ਹਾਲਾਂਕਿ ਬੀਜੇਪੀ ਨੇ ਕਿਹਾ ਸਾਹਿਬ ਅਸੀਂ ਨਹੀਂ ਕਰਾਂਗੇ, ਅਸੀਂ ਕਹਿ ਤਾਂ ਕਰਾਂਗੇ। ਤੁਹਾਨੂੰ ਕਿਵੇਂ ਪਤਾ ਬਜਟ ਹੈਗਾ? ਜਵਾਬ ਦੇ ਵਿੱਚ ਕੁਛ ਦੇਸ਼ ਬਾਹਰ ਭੇਜਣ ਦੀ ਗੱਲ ਕਹਿ ਕੇ ਆਵਾਜ਼ ਦਬਾਉਂਦੇ ਨੇ, ਤੇ ਕੁਛ ਉੱਚਾ ਬੋਲ ਕੇ ਦਬਾਉਂਦੇ ਨੇ। ਕੁਛ ਸਿੱਖਾਂ ਨੂੰ ਦਿੱਲੀ ਦੇ ਵਿੱਚ ਕਤਲੇਆਮ ਕਰਨ ਦੇ ਸਹਿਯੋਗੀ ਬਣਦੇ ਨੇ, ਕੁਝ ਗੁਜਰਾਤ ਦੇ ਵਿੱਚ ਮੁਸਲਮਾਨਾਂ ਦੇ ਸਹਿਯੋਗੀ। ਕੁਛ ਨਹੀਂ ਗੁਦਾਰਾ ਜੀ, ਤੁਹਾਡੀ ਪਾਰਟੀ ਟਿਗਰਾ ਸਾਹਿਬ ਇੱਕ ਵਾਰ ਆਏ, ਇੱਕ ਟਿਗਰਾ ਸਾਹਿਬ ਰੁਕ ਜੋ ਨਾ, ਇਹ ਚਲੇ ਗਏ, ਅੱਜ ਤੁਹਾਡਾ ਵਜੂਦ ਕੋਈ ਨਹੀਂ ਲੈਣਾ ਦੇਣਾ ਕੋਈ ਨਹੀਂ। ਟਿਗਰਾ ਸਾਹਿਬ ਰੁਕ ਜੋ ਨਾ, ਇੱਕ ਵਾਰੀ ਸੁਣ ਲੈ ਗੱਲ, ਦਿੱਲੀ ਦੀ ਹਰਿਆਣਾ ਦਾ ਕਿਹੋ ਜਿਹੀ ਡਿਬੇਟ ਬਣਾ ਰਹੇ ਆ? ਨਹੀਂ, ਗਲਤ ਗੱਲ ਕਹਿ ਰਹੇ। ਸੁਣ ਲਓ, ਬੋਲੋ ਬੋਲੋ ਗੁਦਾਰਾ ਸਾਹਿਬ, ਅੱਜ ਦੇ ਵਿਸ਼ੇ ਨੂੰ ਦੂਜੇ ਪਾਸੇ ਲੈ ਕੇ ਜਾ ਰਹੇ ਨੇ ਇੱਕ ਡਿਬੇਟ ਨੂੰ। ਪਲੀਜ਼ ਤੁਸੀਂ ਨਾ ਉਧਰ ਲੈ ਕੇ ਜਾਓ ਜੀ, ਕਿਸਾਨੀ ਤੇ ਰਹੋ। ਪਿਛਲੇ ਬੜੀ ਇੰਟਰਸਟਿੰਗ ਗੱਲ ਹੈ, ਕਾਂਗਰਸ ਨੇ ਮੈਨੂੰ ਜਿਹੜਾ ਯਾਦ ਆਉਂਦਾ ਹੈ, ਹਰਿਆਣਾ ਦੇ ਵਿੱਚ ਤਾਂ ਖੈਰ ਕੋਈ ਗੱਲ ਹੀ ਨਹੀਂ ਕੀਤੀ ਕਿਸਾਨਾਂ ਦੀ, ਦੇਸ਼ ਦੇ ਵਿੱਚ ਵਿਪਕਸ਼ ਦੇ ਵਿੱਚ ਰਹਿੰਦੇ ਹੋਏ ਇੱਕ ਵਾਰ ਰਾਹੁਲ ਗਾਂਧੀ ਨੇ ਯਾਤਰਾ ਕੀਤੀ ਸੀ ਦਿੱਲੀ, ਜਦੋਂ ਆਏ ਤੇ ਬਾਜੂ ਚੜਾ ਕੇ ਕਿਸਾਨ ਦੀ ਬਜਾਏ ਕੁਝ ਹੋਰ ਹੀ ਗੱਲ ਕਰਨ ਲੱਗ ਪਏ ਸੀ। ਇਹ ਸੱਚਾਈ ਹੈ, ਇਹਦੇ ਬਾਰੇ ਕੋਈ ਮਤਲਬ ਬਹੁਤ ਪਰੇਸ਼ਾਨੀ ਦੀ ਗੱਲ ਨਹੀਂ ਹੋਣੀ ਚਾਹੀਦੀ। ਫੈਕਟ ਇਹ ਹੈ ਕਿ ਅਤੀਤ ਇਹ ਨਹੀਂ ਦੱਸਦਾ ਕਿ ਕੁਝ ਕਰਨਗੇ, ਪਰੰਤੂ ਜਿਹੜੀ ਮੈਂ ਤੁਹਾਨੂੰ ਗੱਲ ਕਰ ਰਿਹਾ ਸੀ ਕਿ ਦੇਸ਼ ਦੇ ਮੁੱਦਿਆਂ ਦੇ ਅਸਲੀ ਮੁੱਦਿਆਂ 'ਤੇ ਅਸੀਂ ਵਾਪਸ ਆਵਾਂਗੇ, ਸਿਰਫ ਸੁਰੱਖਿਆ 'ਤੇ ਨਹੀਂ, ਸਿਰਫ ਗੰਗਾ ਯਾਤਰਾ 'ਤੇ ਨਹੀਂ, ਸਿਰਫ ਮੰਦਿਰਾਂ ਦੇ ਮੱਥਾ ਟੇਕਣ 'ਤੇ ਨਹੀਂ, ਇਸ ਤੋਂ ਬਾਅਦ ਅਸੀਂ ਕਿਸਾਨ, ਮਜ਼ਦੂਰ, ਯੁਵਾ, ਮਹਿਲਾ, ਦਲਿਤ, ਆਦਿਵਾਸੀ, ਜਲ ਜੰਗਲ ਜ਼ਮੀਨ ਦੇ ਸਵਾਲ, ਉਹਨਾਂ ਦੇ ਸਿੱਖਿਆ, ਹੈਲਥ ਵਾਪਸ ਆਵਾਂਗੇ। ਦੇਸ਼ ਦੀ ਪਹਿਲੀ ਲੋੜ ਹੈ, ਜੇ ਦੇਸ਼ ਦਾ ਚੁਣਾਵ ਇਹਨਾਂ ਮੁੱਦਿਆਂ 'ਤੇ ਹੋਇਆ ਜਿਹੜੇ ਗੰਭੀਰ ਮੁੱਦੇ ਨੇ, ਤਾਂ ਦੇਸ਼ ਜਿੱਤੇਗਾ, ਇਹ ਇਸ ਕਰਕੇ ਵੀ ਸਾਬਿਤ। ਤੁਹਾਨੂੰ ਉਮੀਦ ਹੈ? ਤੁਹਾਨੂੰ ਉਮੀਦ ਹੈ ਇਹਨਾਂ ਮੁੱਦਿਆਂ 'ਤੇ ਚੋਣ? ਸਰ, ਮੈਨੂੰ ਉਮੀਦ ਹੀ ਨਹੀਂ, ਮੈਨੂੰ ਪੂਰਾ ਵਿਸ਼ਵਾਸ ਹੈ ਅਤੇ ਮੈਂ ਉਦਾਹਰਣ ਤੁਹਾਨੂੰ ਦੇ ਦੇਣਾ ਕਿਵੇਂ। ਤੁਸੀਂ ਇਸ ਡਿਬੇਟ ਦੇ ਵਿੱਚ ਗੱਲ ਕਰਕੇ ਵੇਖ ਲਓ, ਸਾਡੇ ਸਾਥੀ ਬੈਠੇ ਨੇ ਸਾਰੇ ਪਾਰਟੀਆਂ ਦੇ, ਕਿ ਵੀ ਤੁਸੀਂ ਇਸ ਮੁੱਦੇ ਤੋਂ ਅਸਲੀ ਮੁੱਦਿਆਂ ਤੋਂ ਪਾਸੇ ਗੱਲ ਕਰਨਾ ਚਾਹੁੰਦੇ ਹੋ। ਜੇ ਉਹ ਕਹਿ ਦੇਣ ਨਹੀਂ ਅਸਲੀ ਮੁੱਦਿਆਂ ਦੀ ਲੋੜ ਹੈ ਨਹੀਂ, ਤੇ ਸਾਡੀ ਗੱਲ ਦੀ ਕੋਈ ਉਮੀਦ ਨਹੀਂ। ਇਹਨਾਂ ਤੋਂ ਇਹ ਪੁੱਛੋ ਕਿ 60 ਸਾਲ ਤੋਂ ਦੇਸ਼ ਦੇ ਵਿੱਚ ਕੁਝ ਵੀ ਨਹੀਂ ਹੋਇਆ ਕਾਂਗਰਸ ਦੀ ਸਰਕਾਰ ਤੋਂ? ਸਰ, ਮੈਂ ਕਿਹਾ ਕੋਈ ਕੰਮ ਹੋਇਆ ਹੀ ਨਹੀਂ, ਜਿਸ ਟਾਈਮ ਦੇਸ਼ ਆਜ਼ਾਦ ਹੋਇਆ ਸੂਈ ਵੀ ਨਹੀਂ ਸੀ ਬਣਦੀ ਇੱਥੇ, ਔਰ 60 ਸਾਲ ਦੇ ਵਿੱਚ ਪਰਮਾਣੂ ਬੰਬ ਟਿਗਰਾ ਸਾਹਿਬ ਇਹ ਕਿਹਾ ਹੀ ਨਹੀਂ ਅਲੇ ਪਹੁੰਚ ਗਏ ਇਹ ਇਹਨਾਂ ਦੀ ਟਿਗਰਾ ਸਾਹਿਬ ਇਹਨਾਂ ਦੀ ਪਾਰਟੀਆਂ ਕਦੀ ਇੱਧਰ ਲੈ ਅੱਜ ਅੱਜ ਇਸ ਪਾਰਟੀ ਚ ਕੱਲ ਉਸ ਪਾਰਟੀ ਚ ਪਸਾ ਬੀਜੀ ਦੀ ਬਾਤ ਕਰਦੇ ਪਏ ਤੁਸੀਂ, ਇਹਨਾਂ ਦਾ ਵਜੂਦ ਕੀ ਹੈ ਪਹਿਲਾਂ ਤਾਂ ਇਹ ਵੀ ਪੁੱਛਿਆ ਜਾਵੇ। ਇੱਕ ਮਿੰਟ, ਔਰ ਇਹ ਪੁੱਛਿਆ ਜਾਵੇ ਟਿਗਰਾ ਸਾਹਿਬ, ਇਹ ਸਵਾਲ ਮੈਂ ਪਹਿਲਾਂ ਕਰ ਚੁੱਕਿਆ ਮੈਂ ਇਹ ਸਵਾਲ ਮੈਂ ਪੁੱਛ ਚੁੱਕਿਆ
मोमेंट प्लीज ढेंडा जी चिल्ला चलाई करनी है तो मुझे भी आती है प्लीज ना बीजेपी नु करना चाहिए तुसी कर रहे हो तुसी ओ एजेंडे च क्यों फंसदे पे हो नो नो बिल्कुल नहीं कर रहा मैं जेड़े मुद्दे तो पुकार रहे ने अज दा मुद्दा 5 साल दे बीजेपी दा कम है ओदे उत्ते गल ना करके ए लोग कांग्रेस दे उत्ते गल कर रहे जिदा शासन नहीं है टिंगरा साहब रुक हां जी सरदार साहब सर मैं मेरा कोई वजूद नहीं साडी पार्टी दा कोई वजूद नहीं देश दे विच अनेक बार होया जदों 84 हो रहे सी दिल्ली विच लोकां दा वजूद नहीं सी दिसदा साडी पार्टी दा नहीं तू साडी पार्टी दा ही नहीं पता केड़ी केड़ी पार्टी दी कह रहा साडी पार्टी दे गए केपी जी 1 मिनट ए 1 मिनट सर 1 मिनट 1 मिनट सर आपा 84 दी गल ना करियर जी हां नहीं मैं कह रहा इस देश दे विच बहुत बार बार नहीं 84 दी गल करी नाल गुजरात दी भी मैं कह रहा गुजरात दे विच भी मुसलमानां दा वजूद नहीं सी हरियाणा च अज भी नहीं है अज कल ही फिर उत्थे गुजरात दे दंगियां दे उत्ते भी गल करो कि कौन कौन जिम्मेवार सी ओदे मैं सवाल कर लिया बोलूंगा ते करांगा ना सर मैं तो तुहानू पहला कर चुके मैं फिर कह रहा हूं नहीं हरियाणा की गल नहीं की तुसी कांग्रेस की गल कर रहे हो जेडी सरकार सर कांग्रेस में देखिए पावर च नहीं है 5 साल पावर पर टाइम वेस्ट करिए नहीं गल पर टाइम वेस्ट करिए नहीं सर मैं कांग्रेस बीजेपी दी भी नाल कर रहा पर इसका मतलब नहीं तुम्हारी गल नहीं कर रहे हरियाणा तो सुनया नहीं एक बार बीजेपी दी अखलाक जुनैद हरियाणा में कल फिर एक गल हुई दादरी के विच जिथे दो मुसलमानों को कुट के घायल कर दिया गया क्योंकि मुसलमान सी ये कौन नहीं जानता मैं तो उन्होंने की भी गल कर रहा मैं ये कह रहा हूं कि इन मुद्दों की गल करनी ही पेगी जे मुद्दों की गल होगी तो देश जीतेगा नहीं तो देश हारेगा पहली गल लौट के आना पेगा पर दिक्कत की हो रही है हुण ये हो रही है कि अज खबर आई है जेट एयरवेज जिहड़ी कंपनी आपदे जहाज उड़ाती है वह बहुत घाटे चलेगी सरकार ने बैंकों नूं कहा राइटर्स जिहड़ी वर्गे एजेंसी की खबर है अज की कि उन्हें सरकार नूं कहा इन्हां दी मदद करो कदे सरकार ने बैंकों नूं नहीं कहा कि भाई तुसी मनरेगा दे विच मजदूरां नूं पैसा नहीं आ रहा दिओ मजदूर बेरोजगार जिहड़े हैगे किसान उन्हां दी मदद करो ये सरकारां दा जिहड़ा ये हाल है चुनाव दे विच मुद्दे इन्हां दी गल करनी ही पैणी है जे देश बचाना है जिहड़ा बंदा ये कहिंदा मुद्दियां दी गल करन नाल कामयाबी नहीं मिलनी देश दे लोकां नूं तो वोटर नूं कामयाबी मिलेगी ये जरूरी ते अहम है जिहड़ा इस जरूरी ते महत्व इहदे महत्व नूं नकारदा है वो देश दे जनता दे खिलाफ गल कर रहे मेरे डॉक्टर मेजर सरवारी आ रहा है एक मकोरा जी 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 मुद्दियां तो तुसी भजदे को पए हो नाउ केपी जी मैं सारे पैनलिस्ट नु रिक्वेस्ट कर रहा हां कि मैं सुन रहा सी जदों ये बोल रहे सी आप जी दे द्वारा मैं जदों मैं 30-40 सेकंड बोलदा ए बीच बीच ना बोले मैं आंदा कि मेरे दोस्त यंग आम आदमी दी बुला रहे ए सियासत बदलन वास्ते आए सी ਕਿ ਜੀ ਅਸੀਂ ਤੇ ਇੱਕ ਨਈ ਸਿਆਸਤ ਇਹ ਦੂਸਰੀ ਗੱਲ ਹੈ ਕਿ ਉਹਨਾਂ ਦੇ ਟੁਕੜੇ ਹੋ ਕੇ ਪਤਾ ਨਹੀਂ ਸਨਵਾਰੀਆ ਸਾਹਿਬ ਤੁਸੀਂ ਫਿਰ ਜਾਂਤਰਾਸ਼ੀਆਂ ਦੀ ਗੱਲ ਕਰਦੇ ਸਨਵਾਰੀਆ 1 ਮਿੰਟ ਸਨਵਾਰੀਆ ਸਾਹਿਬ ਉਹ ਸਵਾਲ ਮੈਂ ਕਰ ਰਿਹਾ ਨਾ ਤੁਹਾਨੂੰ ਤੁਸੀਂ ਉਹ ਸਵਾਲ ਤੁਸੀਂ ਇਹ ਸਵਾਲ ਦਾ ਜਵਾਬ ਦਿਓ ਤੁਸੀਂ ਮੁੱਦਿਆਂ ਦੀ ਗੱਲ ਕਿਉਂ ਨਹੀਂ ਕਰਦੇ ਪਏ ਰੀਅਲ ਇਸ਼ੂਸ ਦੀ ਤੁਸੀਂ ਗੱਲ ਨਹੀਂ ਕਰਦੇ ਪਏ ਤੁਸੀਂ ਰਾਸ਼ਟਰਵਾਦ ਦੇ ਉਹ ਉਸ ਪਹਿਰਾਵੇ ਚ ਸਾਰੇ ਮੁਲਕ ਨੂੰ ਪਾ ਕੇ ਰੱਖਤਾ ਮੇਰੀ ਗੱਲ ਤਾਂ ਸੁਣੋ ਸਾਹਿਬ 1 ਮਿੰਟ ਸੁਣੋ ਅਸੀਂ ਸਰਕਾਰ ਬਣਾਈ ਮਈ 2014 ਵਿੱਚ ਹੁਣ ਆ ਗਿਆ 2019 मेरे खब्बे बैठे ने अपोजिशन पार्टी कांग्रेस दे बुला रहे आज इत्थे बैठ बैठ के गल कर ओ जेड़े मुद्दे ए चुक रहे असि ओ सक्सेसफुली हैंडल कर चुके क्यों नहीं ये पार्लियामेंट विच की कर रहे सी देखो हुण बोलो ना 1 मिनट काइंड मैनू बोल पार्लियामेंट विच की कर रहे सी साढ़े 4 साल जो आज गल कर रहे 2018 विच नॉन कॉन्फिडेंस मोशन ये लेके आए सी सारे जवाब इन्हां नूं दिए जॉब मिल गई और 2023 विच फिर नॉन कॉन्फिडेंस ले आईए असि जवाब देवांगे इन्हां नूं प्रेस मंजीत सिंह अपने मुल्क दे विच जिहड़ी सियासत चलदी पई हैगी ਇਸ ਸਿਆਸਤ ਨੂੰ ਵੇਖ ਕੇ ਬਾਹਰ ਕਿਹੋ ਜਿਹਾ ਰਿਐਕਸ਼ਨ ਹੋਊਗਾ ਜਦੋਂ ਬਾਹਰ ਕੋਈ ਦੁਨੀਆ ਦੇਖਦੀ ਆ ਇਹੋ ਜਿਹੀ ਚਰਚਾਵਾਂ ਚੱਲਦੀਆਂ ਹੈਗੀਆਂ ਹੈਸ਼ਟੈਗ ਟਵਿੱਟਰ ਤਾਂ ਸਭ ਫੋਲੋ ਕਰਦੇ ਆ ਤੁਸੀਂ ਵੀ ਕਰਦੇ ਹੋਵੋਗੇ ਉੱਥੇ ਲਿਖਿਆ ਜੀ ਨਹੀਂ ਕਰਦਾ ਚੌਕੀਦਾਰ ਅਸੀਂ ਕਿਹੋ ਜਿਹੀਆਂ ਚੀਜ਼ਾਂ ਪੇਸ਼ ਕਰਦੇ ਮੈਂ ਬਿਲਕੁਲ ਨਹੀਂ ਕਰਦਾ ਮੈਂ ਇਹੋ ਜਿਹੀ ਬੇਵਕੂਫੀ ਤੇ ਚੌਕੀਦਾਰ ਨਹੀਂ ਇੱਕ ਦੇਸ਼ ਦੇ ਦੇਸ਼ ਦੇ ਜਿਹੜੇ ਚੌਕੀਦਾਰ ਆ ਉਹ ਚੌਕੀਦਾਰ ਦੇਸ਼ ਦਾ ਹੁੰਦਾ ਤੇ ਫਿਰ ਤੇ ਗੱਲ ਹੀ ਕੀ ਸੀ ਬਣਾ ਕੇ ਉਹਨੂੰ ਪੇਸ਼ ਕੀਤਾ ਜਾ ਰਿਹਾ ਵਾ ਲਿੰਬ ਪੁੱਛ ਕੇ ਅਸਲ 'ਚ ਤਾਂ ਚੌਕੀਦਾਰ ਉਹ 15-20 ਘਰਾਂ ਦਾ ਆ ਜਿਨ੍ਹਾਂ ਨੇ ਇੱਥੇ ਦੇਸ਼ ਦੇ ਵਿੱਚ ਪੈਸਾ ਬਣਾਇਆ ਬਾਕੀ ਦਿਨਾਂ 'ਤੇ ਤਾਂ ਉਜਾੜਾ ਹੋਇਆ ਇਸ ਕਰਕੇ ਉਹ ਚੌਕੀਦਾਰ ਦਾ ਜਿਹੜਾ ਆ ਉਹ ਇਹ ਨਹੀਂ ਨਾਲ ਕਹਿੰਦੇ ਕਿ ਕਿਹਦਾ ਚੌਕੀਦਾਰ ਇਹ ਗੱਲ ਠੀਕ ਹੈ ਕਿ ਕੋਈ ਨਾ ਕੋਈ ਸ਼ੋਸ਼ਿਆਂ ਦੇ ਉੱਤੇ ਰਾਜਨੀਤੀ ਆ ਗਈ ਬੜੀ ਅਫਸੋਸ ਦੀ ਗੱਲ ਲੋਕ ਵਾਕਿਆ ਇਹ ਹੱਸਦੇ ਆ ਕਿ ਦੇਸ਼ ਐਡਾ ਵੱਡਾ ਦੇਸ਼ 130 ਕਰੋੜ ਆਪਣੇ ਆਪ ਨੂੰ ਮਹਾਨ ਸਬ ਕੰਟੀਨੈਂਟ ਲੈਵਲ ਦੀ ਇੱਕ ਕੌਮ ਆ ਜਾਂ ਤੁਸੀਂ ਇਸ ਨੂੰ ਕਹਿ ਲਓ ਤਾਂ ਉਸ ਲੈਵਲ 'ਤੇ ਤੁਸੀਂ ਕਿਹੜੀ ਚੀਜ਼ ਨੂੰ ਰੇਜ਼ ਕਰਕੇ ਮੁੱਦਿਆਂ 'ਤੇ ਕਿਹੜੀ ਚੀਜ਼ ਨੂੰ ਕੰਪੇਨ ਕਰ ਰਹੇ ਹੋ ਤੁਸੀਂ ਇਹ ਡੈਮੋਕ੍ਰੇਸੀ ਸਾਡੀ ਪਾਰਲੀਮੈਂਟਰੀ ਡੈਮੋਕ੍ਰੇਸੀ ਹੈ ਇਹਦੇ 'ਚ ਮੁੱਦਿਆਂ ਦੀ ਰਾਜਨੀਤੀ ਹੋਣੀ ਚਾਹੀਦੀ ਹੈ ਇਹਦੇ 'ਚ ਵਿਚਾਰਧਾਰਾ ਦੀ ਰਾਜਨੀਤੀ ਹੋਣੀ ਚਾਹੀਦੀ ਇਹਦੇ 'ਚ ਤੁਹਾਡਾ ਫਿਊਚਰ ਭਵਿੱਖ ਤੁਸੀਂ ਦੇਸ਼ ਨੂੰ ਕਿੱਧਰ ਲਿਜਾਣਾ ਚਾਹੁੰਦੇ ਹੋ ਇਸ ਵੇਲੇ ਦੇਸ਼ ਕਿੱਥੇ ਹੈ ਉਹਦੀ ਰਾਜਨੀਤੀ ਹੋਣੀ ਚਾਹੀਦੀ ਰਾਜਨੀਤੀ ਕੀ ਹੋ ਰਹੀ ਹੈ ਕਿ ਇਹ ਜੀ ਚਿਹਰਾ ਕਿਹੜਾ ਆ ਇਹ ਮੋਦੀ ਤਕੜਾ ਆ ਇੱਥੇ ਘੋਲ ਲੈਣਾਗੇ ਇਹਦੇ ਨਾਲ
मोदी बहुत तगड़ा बहुत सोहना बोलता, बोलन नू की लैना असीं भी बोलते तो होर बहुत तगड़े तगड़े होणगे इत्थे बंबे च बथेरे फिरदे वधिया वधिया बोलण वाले। सानू चाहीदा कि जिहनू सच्चा दिलों देश प्रेम होवे, देश प्रेम का मतलब लोक प्रेम, देश प्रेम का मतलब इह नहीं कि कुछ कुछ दी गल करदे पए हो। राजनीति इस जगह ते पचाती आ कि इह गल छेड़ी जांदी है प्रिंट मीडिया दे विच कि राहुल गांधी खालिस हिंदू है जां उहदे विच किसे मुसलमान का खून आ। इह गल जाके जर्मनी दे हिटलर दे हिटलरवादी दे नाल जिहने जिहड़े उत्थे सारे ज्यूज़ नूं कीता सी उहदे नाल जुड़दी कि नहीं कि इह जिहड़ी कि रेस आ ते कि सिमाइट्स हैगे आ कौन आ कौन नहीं हैगे। मैनूं लगदा कि बहुत ही असीं खतरनाक पासे वल नूं राजनीति नूं लिजा रहे हां और चंगी भली कॉन्स्टिट्यूशनल डेमोक्रेसी नूं इक बंदे इह प्रेजिडेंशियल इलैक्शन आ, इह प्रेजिडेंशियल इलैक्शन नहीं है। मोदी होवे जां कोई कोई देश दे विच गल नहीं करता बीजेपी वर्सेज कांग्रेस जां होर पार्टी कोई नहीं ना लैंदा, बीजेपी मोदी वर्सेज अदर्स हो गई है। एस और मीडिया पूरे दा पूरा जिहदे ते पूरा वड्डा हिस्सा जिहड़ा बड़ा तगड़ा प्रभाव आ इनकलूडिंग सोशल मीडिया, तुसीं कहिंदे आ इन्नी उहदी फॉलोइंग आ गई, इन्नी उहदी जिहड़ी आ लोकां ने 1 करोड़ ने उहनूं खुश जिहड़ी सपोर्ट कर दित्ती आ चौकीदार नूं, जे करता पैसे दे के जो मर्जी करा लो जिन्ने मर्जी तुसीं मैनूं दिओ किसी का भी भावें किन्नी घटिया तो घटिया हैशटैग का कोई नारा होवे उह जिन्नी मर्जी सपोर्ट लै लो पैसे दे के मिलदी है। इस करके मैनूं इह लगदा कि मेरे वीर जे देश प्रेमी बीजेपी वाले हैगे आ जे सच्चे देश भगत हैगे आ दो गल्लां दा ख्याल रखण, ये देश अलग अलग फिरकियां अलग अलग धर्मां अलग अलग जातां अलग अलग बोलियां दा सांझा आ किसे एक दा नहीं, और इहनूं इकट्ठा रखना सारियां दी जिम्मेवारी। और दूजी जे सच्चे देश प्रेमी आ ते एजेंडियां ते विकास दे एजेंडियां ते चोणां लड़ो ना कि कदी धर्म ते कदी मंदिर ते कदी कदी पुलवामा ते कदी बालाकोट। चेहरियां ते नारियां दी राजनीति हो रही है ब्रसम जी से, चेहरिया नारे की राजनीति हो रही है बिल्कुल, और नारे भी उस किस्म की अन्नी देशभगती जिहड़ी लोगों को अपने पेट की अग नूं एक पासे रख के एक होर किस्म की अग जिहड़ी देश दे विच उधर ध्यान दे। एक छोटा जिहा ब्रेक लवांगे, ब्रेक तो वापस आवांगे। सवाल यह हैगा इस डिबेट दे विच जिहड़ा आया कि अन्न सुरक्षा नूं छड्ड के सरहद सुरक्षा की गल की जा रही हैगी, सरहद की सुरक्षा जरूरी हैगी, कोई नहीं कहिंदा नहीं चाहिए सरहद की सुरक्षा जरूरी हैगी है, पर जिहड़ी हद विच सुरक्षा हैगी है साडे साडे जिहड़े एजेंडे विच सुरक्षा हैगी है, सोशल सिक्योरिटी की गल करते हैं असीं, समाजिक सुरक्षा की गल करते हैं, वह जदों मुल्क के बछिंदे नूं नहीं मिलेगी फिर ये टीवी डिबेट का हिस्सा बनना चाहिए। मैनूं नहीं पता किन्नी डिबेट का हिस्सा बनता हैगा, पर जे असीं भी ना इस डिबेट ते अगे वधे तां शायद साडा भी नाम उहनां विच आवेगा जिन्हां ने अग लाउण विच योगदान पाया अग बुझाउण विच नहीं, ते जे कुछ क जाने भी हैगे आ जिन्हां दा नाम अग बुझाउण विच आवे तो उन्होंने आपका नाम शामिल कर लेना चाहिए। यहो जी सियासत यहो जी चर्चा देश में छिड़नी चाहिए है, नहीं तो लगातार ये सियासत का पद्धर डिगता जाएगा तो शायद साड़ियाँ टीवी डिबेट्स या साड़ियाँ होर सत्थां दे विच चर्चा होंदी है उन्हों का पद्धर भी डिग जाएगा, तो फिर असी किहड़ी कसोटी ते अपने आप नूं दर्शावांगे। बहुत सारे सवाल है कि ब्रेक तों वापस आ रहे हैं ਕਿਹੜੇ ਮੁੱਦਿਆਂ 'ਤੇ ਮਿਸ਼ਨ 2019 ਆ ਸਵਾਲ ਕਿਉਂ ਪੁੱਛਦੇ ਹਾਂ, ਮਿਸ਼ਨ 2019 ਵਿੱਚ ਚੌਂਕੀਦਾਰ ਵਾਲੀ ਚਰਚਾ ਛੇੜ ਕੇ ਕੀ ਨਹੀਂ ਛੇੜਿਆ ਜਾ ਰਿਹਾ। ਗੁਰੂ ਜੀ ਤੁਸੀਂ ਇੱਕ ਗੱਲ ਬੜੀ ਅੱਛੀ ਕੀਤੀ ਸੀ, ਆਲੂਆਂ ਦੀ ਗੱਲ ਕੀਤੀ ਸੀ ਜੀ। ਸਵਾਲ ਇਹ ਹੈਗਾ ਕਿ ਮੁਲਕ ਦੇ ਵਿੱਚ ਅੱਜ ਵੀ ਬਹੁਤੇ ਲੋਕ ਇਹੋ ਜਿਹੜੇ ਭੁੱਖੇ ਸੌਂਦੇ ਪਏ ਹੈਗੇ ਆ, ਉਹਨਾਂ ਦੀ ਗੱਲਬਾਤ ਕੋਈ ਨਹੀਂ ਕਰ ਰਿਹਾ ਹੈਗਾ। ਇਹਦਾ ਮਸਲਾ ਸਾਰਾ ਹੈਗਾ ਕਿ ਕਰਪਸ਼ਨ ਦੇ ਵਿੱਚ ਬਹੁਤ ਚੀਜ਼ਾਂ ਜਾ ਰਹੀਆਂ ਹੈਗੀਆਂ ਜਿਹਦੇ ਕਾਰਨ ਅਸੀਂ ਇਹਨਾਂ ਮੁੱਦਿਆਂ ਵੱਲ ਧਿਆਨ ਨਹੀਂ ਦੇ ਰਹੇ। ਭ੍ਰਿਸ਼ਟਾਚਾਰੀ ਹੈ, ਬਹੁਤ ਵੱਡਾ ਇਸ਼ੂ ਆ ਸਾਡੇ ਦੇਸ਼ ਦੇ ਵਿੱਚ, ਭੁੱਖਮਰੀ ਹੈ, ਗਰੀਬੀ ਹੈ, ਇਹੋ ਜਿਹੇ ਕਈ ਇਸ਼ੂਸ ਹੈਗੇ ਆ, ਅਸੀਂ ਉਹਨਾਂ ਨੂੰ ਟੱਚ ਕਿਉਂ ਨਹੀਂ ਕਰਨਾ ਚਾਹੁੰਦੇ? ਸਿਰਫ ਸਿਰਫ 30 ਸਕਿੰਟ ਮੈਨੂੰ ਦੇਣੇ ਤੁਸੀਂ। ਇਹ ਦੋਵਾਂ ਪਾਰਟੀਆਂ ਨੂੰ ਮੇਰਾ ਇੱਕ ਸਵਾਲ ਆ, ਪੰਜਾਬ ਦੇ ਵਿੱਚ ਰੋਜ਼ ਚਿੱਟੇ ਨਾਲ ਹਰ ਪਿੰਡ ਦੇ ਵਿੱਚ ਰੋਜ਼ ਨੌਜਵਾਨ ਮਰ ਰਹੇ ਆ, ਕਿਸੇ ਦਿਨ ਕੋਈ ਬੀਜੇਪੀ ਵਾਲਾ ਨੈਸ਼ਨਲ ਚੈਨਲ 'ਤੇ ਬੈਠ ਕੇ ਨਹੀਂ ਬੋਲਿਆ, ਰੋਜ਼ ਮੇਰੇ ਕਿਸਾਨ ਰੋਜ਼ ਮਰ ਰਹੇ ਆ ਗਲਾਂ ਦੇ ਵਿੱਚ ਫੰਦੇ ਪਾ ਕੇ, ਕੋਈ ਨਾ ਕਾਂਗਰਸ ਵਾਲਾ ਨਾ ਬੀਜੇਪੀ ਵਾਲਾ ਅੱਜ ਤੱਕ ਟੈਲੀਵਿਜ਼ਨ 'ਤੇ ਨਹੀਂ ਬੋਲਿਆ, ਇਹਨਾਂ ਗੱਲਾਂ ਦਾ ਜਵਾਬ ਦੇਣ। ਸੁਨਾਰੇ ਸਾਹਿਬ ਬਹੁਤ ਵੱਡਾ ਸਵਾਲ ਹੈ, ਇਹ ਸਵਾਲ ਦਾ ਜਵਾਬ ਤੁਸੀਂ ਕੀ ਦੇਣਾ ਚਾਹੋਗੇ? ਨਾਲ ਮੇਰਾ ਸਵਾਲ ਇਹ ਵੀ ਹੈਗਾ ਕਿ ਜਿਹੜੇ ਮੁੱਦੇ ਇਹਨਾਂ ਨੇ ਚੁੱਕੇ ਹੈਗੇ ਆ, ਚਿੱਟੇ ਵਾਲੀ ਗੱਲ ਕੀਤੀ ਆ, ਨਸ਼ੇ ਵਾਲੀ, ਡਰੱਗਸ ਵਾਲੀ, ਨਾਲ ਇਹਨਾਂ ਨੇ ਕਿਸਾਨ ਖੁਦਕੁਸ਼ੀਆਂ ਦੀ ਗੱਲ ਕੀਤੀ ਹੈਗੀ ਆ, ਇਹ ਸਾਡੇ ਮੇਨ ਸਟ੍ਰੀਮ ਮੀਡੀਆ ਦੇ ਵਿੱਚ ਡਿਬੇਟਸ ਦਾ ਹਿੱਸਾ ਵੀ ਨਹੀਂ ਬਣਦੇ, ਨਾਲ ਸਵਾਲ ਜੋੜ ਕੇ ਕਰ ਰਿਹਾ। ਬਿਲਕੁਲ ਬਿਲਕੁਲ, ਮੈਂ ਸੁਖਰਾਜ ਜੀ ਨੂੰ ਪੁੱਛਣਾ ਚਾਹੁੰਦਾ
ਕਿ ਇਹ ਤੁਸੀਂ ਪੁੱਛਦੇ ਬਹੁਤ ਹੋ, ਦੱਸਦੇ ਕਿਉਂ ਨਹੀਂ? ਤੁਹਾਡਾ ਕੰਮ ਦੱਸਣਾ। ਮੈਂ ਦੱਸ ਰਿਹਾ ਸਾਹਿਬ, ਦੇਖੋ ਮੈਂ ਸੁਖਰਾਜ ਜੀ ਨੂੰ ਦੱਸਣਾ ਚਾਹੁੰਦਾ ਹਾਂ ਕਿ ਇਹ ਪੰਜਾਬ 'ਤੇ ਸੀਮਿਤ ਹੋ ਰਿਹਾ, ਅੱਜ ਦੀ ਡਿਬੇਟ ਤੋਂ ਖੈਰ ਸਾਰੇ ਇੰਡੀਆ 'ਤੇ ਲਾਗੂ ਸੀ। ਇਹਨਾਂ ਦੇ ਜਿੰਨੇ ਸਾਰੇ MLA, ਇਹ ਸੈਕਿੰਡ ਲਾਰਜੈਸਟ ਪਾਰਟੀ ਸੀ ਕਾਂਗਰਸ ਦੇ ਬਾਅਦ, ਕੀ ਇਹਨਾਂ ਨੇ ਮੁੱਦੇ ਤੁਸੀਂ ਅੱਜ ਇੱਥੇ ਟੀਵੀ 'ਤੇ ਬੈਠ ਕੇ ਗੱਲ ਕਰ ਰਹੇ ਹੋ? ਸੁਖਰਾਜ ਜੀ ਗਰਾਊਂਡ 'ਤੇ ਆ ਕੇ ਕਰੋ। ਕਿੰਨੇ ਸਵਾਲ ਤੁਸੀਂ ਨਸ਼ੇ ਦੇ ਬਾਰੇ, ਕਿਸਾਨ ਦੇ ਬਾਰੇ, ਪੰਜਾਬ ਦੀ ਅਸੈਂਬਲੀ 'ਤੇ ਸਰਕਾਰ ਜਿਹੜੀ ਕਾਂਗਰਸ ਹੈ ਉੱਥੇ ਪੁੱਛੇ ਕਿ ਨਹੀਂ ਪੁੱਛੇ? ਨਹੀਂ ਪੁੱਛੇ। ਮੈਂ ਇਹ ਕਹਿਣਾ ਚਾਹੁੰਦਾ, ਇਹ ਜਿਹੜੀ ਪਾਰਟੀ ਹੈ ਇੱਕ ਅੰਦੋਲਨ ਦੀ ਪਾਰਟੀ ਹੈ, ਪਰ ਉਹਦੇ ਪਹਿਲੇ ਮੈਂ, ਮੇਰੇ ਸਾਥੀ ਇੱਥੇ ਬੈਠੇ ਨੇ ਸਵਰਾਜ ਪਾਰਟੀ ਦੇ, ਇਹਨਾਂ ਨੂੰ ਕਿਹਾ ਜੀ ਦੇਖੋ ਮੁੱਦੇ ਸਾਰੇ ਗਾਇਬ ਹੋ ਗਏ, ਪੁਲਵਾਮਾ ਆ ਗਿਆ। ਔਰ ਪੁਲਵਾਮਾ ਆ ਗਿਆ, ਦੇਖੀਏ ਪੁਲਵਾਮਾ ਕਦੋਂ ਆਇਆ? ਫੈਬਰੂਰੀ 2019 ਵਿੱਚ। ਮੈਂ ਪੁੱਛਣਾ ਚਾਹੁੰਦਾ ਕਿ ਇਹ ਹੁਣ ਤੋਂ ਕਹਿੰਦੇ 523 ਸੋਸਾਇਟੀਆਂ ਇਕੱਠੀ ਹੋ ਗਈ, ਬਦਲ ਦਿਆਂਗੇ ਸਿਆਸਤ ਪੂਰੀ ਕੀ ਪੂਰੀ, ਪਤਾ ਨਹੀਂ ਕੀ ਕਰ ਦਿਆਂਗੇ। ਇੰਨੇ ਦਿਨ ਕਿੱਥੇ ਰਹੇ ਸੀ ਭਾਈ, ਕਿੱਥੇ ਕੀ ਤੁਸੀਂ ਕੀ ਕਰਦੇ ਰਹੇ ਤੁਸੀਂ? ਅੱਜ ਇਲੈਕਸ਼ਨ ਆਇਆ, ਅੱਜ ਇਹਨਾਂ ਨੂੰ ਸ਼ਹੀਦੀ ਦਿਵਸ ਆ ਗਿਆ। ਸ਼ਹੀਦੀ ਦਿਵਸ ਤੋਂ ਹਰੇਕ ਸਾਲ ਆਉਂਦਾ ਹੈ, ਉਹ ਪਿਛਲੇ ਸਾਲ ਕਿਉਂ ਨਹੀਂ ਤੁਸੀਂ ਕਰ ਪਏ? ਇਹ ਕੁਛ ਕਰਨਾ ਨਹੀਂ ਇਹਨਾਂ ਨੇ ਪੋਲੀਟਿਕਸ ਵਿੱਚ। ਹੁਣ ਜਨਤਾ ਚਾਹੀਦੀ ਹੈ ਕਿ ਇੱਕ ਸਸ਼ਕਤ ਸਰਕਾਰ, ਇੱਕ ਲੀਡਰ ਜੋ ਡਿਸੀਜਨ ਲੈ ਸਕੇ ਕੰਟਰੀ ਵਾਸਤੇ, ਔਰ ਉਹ ਨਰਿੰਦਰ ਭਾਈ ਮੋਦੀ ਜੀ ਦੇ ਨੇਤਰ ਵਿੱਚ NDA ਦੀ ਸਰਕਾਰ। ਕੇਵਲ ਢਿੰਗਰਾ ਸਾਹਿਬ, ਇੱਕ ਸਵਾਲ ਜਿਹੜਾ ਮੈਂ ਇਹਨੂੰ ਪੁੱਛਿਆ ਸੁਨਵਾਰੇ ਸਾਹਿਬ ਨੇ, ਉਸ ਸਵਾਲ ਦਾ ਜਵਾਬ ਨਹੀਂ ਦਿੱਤਾ, ਸ਼ਾਇਦ ਤੁਹਾਡੇ ਕੋਲ ਹੋਵੇ। ਜਦੋਂ ਮੇਨਸਟ੍ਰੀਮ ਮੀਡੀਆ ਦੇ ਵਿੱਚ ਕਿਸਾਨ ਖੁਦਕੁਸ਼ੀਆਂ ਅਤੇ ਇਹ ਨਸ਼ੇ ਨਾਲ ਮਰਦੀ ਜਵਾਨੀ ਦੇ ਮੁੱਦੇ ਨਾ ਡਿਸਕਸ ਹੋਣ, ਇਹਦਾ ਮਤਲਬ ਇਹ ਵੀ ਹੁੰਦਾ ਕਿ ਇੱਕ ਪਾਸੇ ਤੁਸੀਂ ਇਹ ਵੀ ਕਹਿ ਸਕਦੇ ਹੋ ਕਿ ਮੀਡੀਆ ਉਸ ਜ਼ਿੰਮੇਵਾਰੀ ਨਾਲ ਇਹਨਾਂ ਚੀਜ਼ਾਂ ਨੂੰ ਨਹੀਂ ਦੇਖ ਰਿਹਾ। ਦੂਜਾ ਸਵਾਲ ਇਹ ਵੀ ਹੈਗਾ ਕਿ ਵਿਰੋਧ ਦੇ ਵਿੱਚ ਤੁਸੀਂ ਬੈਠੇ ਹੋ, ਜੇ ਤੁਸੀਂ ਇਹਨਾਂ ਇਸ਼ੂਸ ਨੂੰ ਵੱਡੇ ਪੱਧਰ 'ਤੇ ਚੱਕਿਆ ਹੁੰਦਾ, ਸ਼ਾਇਦ ਟੀਵੀ ਡਿਬੇਟਸ ਦਾ ਹਿੱਸਾ ਵੀ ਬਣਦਾ, ਤੁਹਾਡੀ ਵੀ ਨਾਕਾਮੀ ਨਾਲ ਹੈ। ਦੇਖੋ ਇੱਕ ਸਿੱਧੀ ਜੀ ਗੱਲ ਹੈ, 4 ਸਤੰਭ ਹੈ ਆਪਣੇ ਦੇਸ਼ ਦੇ, ਉਹਦੇ ਵਿੱਚ ਮੀਡੀਆ ਵੀ ਇੱਕ ਵੱਡਾ ਸਤੰਭ ਹੈ। ਲੇਕਿਨ ਮੈਂ ਅਗਰ ਆਪਾਂ ਜਸ ਪੰਜਾਬੀ ਜਸ ਹਿੰਦੀ ਨੂੰ ਛੱਡ ਦਈਏ, ਤਾਂ ਬਾਕੀ ਤੁਸੀਂ ਵੱਡੇ ਵੱਡੇ ਚੈਨਲ ਦੇਖ ਲਓ, ਕਿਸੇ ਦੇ ਉੱਤੇ ਕੋਈ ਵੀ ਚਰਚਾ, ਅਗਰ ਚਾਹੇ ਮੁੱਦਾ ਬਹੁਤ ਵੱਡਾ ਵੀ ਹੋਵੇ, ਉਹਦਾ ਮੂੰਹ ਘੁਮਾਉਣ ਲਈ BJP ਕੋਈ ਨਾ ਕੋਈ ਇਹੋ ਜਿਹਾ ਕਾਂਡ ਕਰਦੀ ਹੈ ਕਿ ਉਹ ਉੱਥੇ ਉਹ ਚੱਲਣੇ ਕੇ ਲਈ ਉਹਨੂੰ ਮੁੱਦੇ ਨੂੰ ਚੱਕਣ ਲਈ ਵੀ ਉਹ ਸਿਸਟਮ ਹੈ। ਦੂਜੀ ਗੱਲ ਚੱਲਦਾ ਜੇ ਉਹ ਮੁੱਦੇ ਨੂੰ, ਇੱਕ ਮਿੰਟ ਪਲੀਜ਼, ਇਹ ਮੁੱਦੇ ਨੂੰ ਘੁਮਾ ਰਿਹਾ ਤੇ ਤੁਸੀਂ ਘੁੰਮ ਰਹੇ ਹੋ ਪਿੱਛੇ ਪਿੱਛੇ। ਨਹੀਂ ਨਹੀਂ ਮੈਂ ਨਹੀਂ ਘੁੰਮ ਰਿਹਾ, ਮੈਂ ਇਹ ਗੱਲ ਕਹਿ ਰਿਹਾ ਮੀਡੀਆ ਘੁੰਮ ਰਿਹਾ, ਵੱਡੇ ਵੱਡੇ ਚੈਨਲ ਘੁੰਮ ਰਹੇ ਹੈ। 11 ਅਰਬ ਰੁਪਇਆ ਜਿੱਥੇ ਵੰਡਿਆ ਗਿਆ ਉਹ ਲੋਕ ਘੁੰਮ ਰਹੇ ਨੇ। ਅਗਰ ਉਹਨਾਂ ਦੇ ਉੱਤੇ ਸਵਾਲ ਹੁੰਦਾ ਤੇ ਉਸ ਦੇ ਜਿਹੜੇ ਵੱਡੇ ਵੱਡੇ ਐਂਕਰ ਹੈ, ਵੱਡੇ ਵੱਡੇ ਜਿਹੜੇ ਉਹਨਾਂ ਦੇ ਹੈੱਡ ਨੇ, ਉਹਨਾਂ ਦੀਆਂ ਬਦਲੀਆਂ ਹੁੰਦੀਆਂ, ਉਹਨਾਂ ਦੇ ਖਿਲਾਫ ਕਾਰਵਾਈਆਂ ਹੁੰਦੀਆਂ। ਜਿੰਨੇ ਮੀਡੀਆ ਦੇ ਲੋਕ ਕੰਮ ਕਰਨ ਵਾਲੇ ਆ ਉਹ ਵੀ ਅੰਦਰੋਂ ਦੀ ਡਰੇ ਹੋਏ ਆ, ਡਰ ਕੇ ਕੰਮ ਕਰ ਰਹੇ ਨੇ ਕਿ ਅੱਜ ਸਾਡੀ ਬਦਲੀ ਕਿੱਥੋਂ ਦੀ ਕਿੱਥੇ ਹੋਊਗੀ, ਕਿੱਥੇ ਦੀ ਕਿੱਥੋਂ ਲਾਇਸੈਂਸ ਸਾਡਾ ਚੁੱਕੇ ਮਾਰਨਗੇ, ਕਿੱਥੋਂ ਦੀ ਕਿੱਥੇ ਸਾਡਾ ਸਾਰਾ ਦਾ ਪਤਾ। 4 ਸਤੰਭ ਮੀਡੀਆ ਜੁਡੀਸ਼ਰੀ ਨੂੰ, 4 ਸੁਪਰੀਮ ਕੋਰਟ ਦੇ ਜੱਜਾਂ ਨੂੰ ਬਾਹਰ ਆ ਕੇ ਕਹਿਣਾ ਪਿਆ ਕਿ ਸਾਡਾ ਕੌਨਸਟੀਟਿਊਸ਼ਨ। ਠੀਕ ਹੈ, ਤੁਹਾਡੀ ਗੱਲ ਆ ਗਈ, ਤੁਹਾਨੂੰ ਮੈਂ ਹੋਰ ਵੀ ਗੱਲਾਂ ਕਰਨਾ ਚਾਹੁੰਦਾ ਹਾਂ ਸਾਹਿਬ। ਤੁਸੀਂ ਮੀਡੀਆ ਦੀ ਗੱਲ ਕਰਤੀ, ਸੁਣ ਲਓ ਮੇਰੀ ਗੱਲ ਦੇ 4 ਸਤੰਭਾਂ ਦੀ ਗੱਲ ਕਰ ਰਹੇ ਹਾਂ। ਮੀਡੀਆ ਦੇ ਕਈ ਲੋਕ ਡਰੇ ਹੋਏ ਆ, RBI ਦੀ ਅਸੀਂ ਤੈਸੀ ਕਰਤੀ ਇਹਨਾਂ ਨੇ, ਤੁਸੀਂ RTI ਦੀ ਅਸੀਂ ਤੈਸੀ ਕਰਤੀ, ਕੈਗ ਦੀ ਅਸੀਂ ਤੈਸੀ ਕਰਤੀ, ਰਿਪੋਰਟ ਟੇਬਲ ਨਹੀਂ ਹੋਣ ਦੇ ਰਹੇ। ਤਾਂ BJP ਦੀ ਸਰਕਾਰ ਨੇ ਪੂਰੇ ਦੇਸ਼ ਨੂੰ ਦੱਸਿਆ, ਉਠਾਓ ਨਾ ਜਨਤਾ ਵੀ ਜਾਓ ਆ ਕੇ ਦਿਖਾਓ, BJP ਦੀ ਸਰਕਾਰ ਨੇ ਪੂਰੇ ਦੇਸ਼ ਨੂੰ ਦੱਸਿਆ, ਅਰੇ ਸੁਣ ਲਓ ਪੂਰੇ ਦੇਸ਼ ਨੂੰ ਦੱਸਿਆ ਕਿਸ ਤਰ੍ਹਾਂ ਤੇ ਕਬਜ਼ਾ ਕੀਤਾ ਜਾਂਦਾ ਪੂਰੇ ਦੇਸ਼ ਤੇ। ਤੁਹਾਡੀ ਗੱਲ ਆ ਗਈ, ਕਿਸ ਤਰ੍ਹਾਂ ਕਬਜ਼ਾ ਕੀਤਾ ਜਾਂਦਾ। ਠੀਕ ਹੈ ਸਰ, ਤੁਹਾਡੀ ਗੱਲ ਆ ਗਈ। ਗੁਦਾਰਾ ਸਾਹਿਬ ਮੈਂ ਤੁਸੀਂ ਇੱਕ ਮਿੰਟ ਪਲੀਜ਼, ਗੁਦਾਰਾ ਸਾਹਿਬ ਤੁਸੀਂ ਕਾਨੂੰਨ ਨਾਲ ਵੀ ਜੁੜੇ ਹੋਏ ਹੋ, ਇਹਨਾਂ ਨੇ ਉਸ ਪਹਿਲੂ ਨੂੰ ਵੀ ਛੇੜਿਆ ਹੈਗਾ, ਇਹਨਾਂ ਨੇ ਮੀਡੀਆ ਨਾਲ ਵੀ ਤੁਸੀਂ ਜੁੜੇ ਰਹੇ ਹੋ, ਇਹਨਾਂ ਨੇ ਮੀਡੀਆ ਦੇ ਪਹਿਲੂ ਨੂੰ ਛੋੜਿਆ ਅਤੇ ਸਿਆਸਤ ਨਾਲ ਵੀ ਜੁੜੇ ਹੋ, ਤੁਸੀਂ 3 ਪਹਿਲੂ ਨੂੰ ਤਾਂ ਤੁਸੀਂ ਚੰਗੀ ਤਰ੍ਹਾਂ ਦੇਖਦੇ ਪਏ ਹੋ। ਸਵਾਲ ਇਹ ਹੈ ਗੁਦਾਰਾ ਸਾਹਿਬ, ਇਹ ਡਰਾਉਣ ਵਾਲੀ ਸਿਆਸਤ ਕਿਉਂ ਹੋ ਰਹੀ ਹੈ? ਬਹੁਤ ਵੱਡਾ ਸਵਾਲ ਹੈ ਇਹ, ਛੋਟਾ ਨਹੀਂ। ਪਹਿਲਾਂ ਤਾਂ ਮੈਂ ਆਡੀਅੰਸ ਨੂੰ, ਸਭ ਨੂੰ ਇੱਕ ਰਿਕੁਐਸਟ ਕਰਨਾ ਚਾਹੁੰਦਾ ਕਿ ਇੱਥੇ ਡਿਬੇਟ 'ਚ ਸਾਰਿਆਂ ਨੇ ਆਪ ਦੇ ਦਾਅਵੇ ਕਰਤੇ, ਪਰ ਇੱਕ ਵਾਰ ਇਹਦੇ ਨਾਲ ਨਾਲ ਕੁਛ ਪਿੱਛੇ ਅਖਬਾਰਾਂ ਗੂਗਲ ਕਰਕੇ ਵੇਖ ਲਿਆ ਜਾਵੇ ਕੌਣ ਕਿੱਥੇ ਸੀ। ਮੰਦਸੌਰ ਦੇ ਵਿੱਚ ਕਿਸਾਨਾਂ ਦੇ ਗੋਲੀ ਮਾਰ ਕੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਵਿੱਚ ਗੋਲੀ ਮਾਰ ਕੇ ਹੱਤਿਆ ਕੀਤੀ ਜਾ ਰਹੀ ਸੀ, ਮਾਰੇ ਜਾ ਰਹੇ ਸੀ, ਉਦੋਂ ਉੱਥੇ ਯਾਤਰਾ ਕਰਕੇ ਉੱਥੇ ਲੋਕਾਂ ਦੇ ਵਿੱਚ ਜਾ ਕੇ ਉਸ ਸਵਾਲ ਨੂੰ ਕੌਣ ਉਠਾ ਰਹੇ ਸੀ? ਸਵਰਾਜ ਗੁਦਾਰਾ ਸਾਹਿਬ ਸਰ, ਤੁਹਾਡੇ ਸਾਰੇ ਸਵਾਲਾਂ ਦਾ ਪਤਾ, ਸਾਰਿਆਂ ਨੂੰ ਪਤਾ, ਕੋਈ ਸ਼ੱਕ ਨਹੀਂ ਹੈ ਕਿਸੇ ਨੂੰ, ਉਹ ਕਿਸੇ ਨਹੀਂ। ਤੁਹਾਨੂੰ ਇੱਕ ਗੁਦਾਰਾ ਸਾਹਿਬ, ਬੜੀ ਸਿੰਪਲ ਜੀ ਗੱਲ ਹੈ, ਤੁਹਾਨੂੰ ਕਿਸੇ ਦੇ ਇਹੋ ਜਿਹੇ ਜਵਾਬ ਦੇਣ ਦੀ ਜ਼ਰੂਰਤ ਨਹੀਂ ਹੈ ਗੁਦਾਰਾ ਸਾਹਿਬ। ਮੈਂ ਤੁਹਾਨੂੰ ਸਵਾਲ ਬੜਾ ਸਿੰਪਲ ਕਰ ਰਿਹਾ, ਦੁਨੀਆ ਨੂੰ ਪਤਾ ਜੇ ਉਹਨਾਂ ਨੇ ਸਵਾਲ ਚੁੱਕਿਆ ਹੈਗਾ, ਦੁਨੀਆ ਨੂੰ ਪਤਾ ਤੁਸੀਂ ਕੀ ਕਰਦੇ ਹੋ ਕੀ ਨਹੀਂ ਕਰਦੇ। ਸਵਾਲ ਇਹ ਹੈ ਗੁਦਾਰਾ ਸਾਹਿਬ, ਇਹ ਡਰ ਦੀ ਸਿਆਸਤ ਕਿਉਂ ਕੀਤੀ ਜਾ ਰਹੀ ਹੈ, ਡਰਾਇਆ ਕਿਉਂ ਜਾ ਰਿਹਾ? ਮੇਰਾ ਸਵਾਲ ਬੜਾ ਸਿੰਪਲ ਆ, ਜਿਹੜਾ ਡਰਿਆ ਹੁੰਦਾ ਹੈ ਉਹ ਡਰਾਂਦਾ, ਡਰਿਆ ਕੌਣ ਹੁੰਦਾ? ਜਿਹਨੇ ਲੋਕਾਂ ਨੂੰ ਵਾਅਦੇ ਕੀਤੇ ਉਹ ਵਾਅਦੇ ਪੂਰੇ ਨਹੀਂ ਕੀਤੇ, ਲੋਕਾਂ ਨੂੰ ਕੰਮ ਡਰਾਤੇ। ਜਿਹੜੇ
जिन्होंने वादे किए पूरे नहीं किए चारे नहीं इस तो अलावा भी करते दो दिन पहला खबर सी एनसीआरटी जी सी बी एस ई की किताबों के पढ़ाई जाते जी का कोर्स वो चैप्टर हटा दिए गए इस देश के दलितों इतिहास की होया वो सारी गल्लां ना दसी जाण बच्चों को पढ़ाई के हटा दी गई शिक्षण संस्थावां जिहड़ियां ने उन्होंने की होया किस तरह के वीसी लाए गए एक पासे पंजाब यूनिवर्सिटी के तुसीं वेखो एक पासे इन्हां दे आरएसएस दे बड़े बड़े आइडियोलॉग आके देश वंडण दी गल करनगे दूजे पासे किसी नूं आण नहीं देणगे गल नहीं करन देणगे सीबीआई नाल जो किया गया जुडिशरी नाल जो किया गया लगातार जो होया मीडिया नाल भी मीडिया नाल बहुत खतरनाक किया इन्होंने जिहड़ा इन्हां दी गल ना करेगा उत्थे नहीं गा दूजे पासे देश का प्रधानमंत्री 4.5 साल के प्रेस कॉन्फ्रेंस तक नहीं कर सकता सीधे सवालों के जवाब नहीं दे सकता जिहड़े किराए ते खरीदे पत्रकार ने उन्होंने इंटरव्यू दिए जाएंगे ये हालात जदों है तुसी स्वामीनाथन आयोग की रिपोर्ट लागू नहीं की प्रोमिस करके तुसी रोजगार का वादा करके और बेरोजगारी के आंकड़े तक पेश नहीं कर रहे उदों तुसी डरे हो इस करके तुसी डरे होया बंदा दूजे नूं डराउण दी कोशिश कर रहा है परंतु इस देश का नागरिक ना 77 दे विच डरिया सी एमरजेंसी तो बाद ना हुण डरेगा वो सवाल भी पुछेगा वो इन्हां नूं सत्ता तो हटा के पासे भी बिठाएगा गोरा जी फटाफट फटाफट जल्दी मेरे को टाइम नहीं है देश की एड्डी वड्डी पार्टी बीजेपी एड्डा वड्डा मुद्दा पंजाब दे नौजवान देश दे किसान मर रहे हैं पर इन्होंने अपना पल्ला झाड़ दिता एक निक्का जिहा फिल्मी आंसर दिता ठीक है तो तुहाडा पॉइंट इन्हां दी चाल है रसमजीत सिंह ये ड्रोन वाली सियासत क्यों की जा रही है ਫਟਾਫਟ ਲਾਸਟ ਪੁਆਇੰਟ ਨਹੀਂ ਮੈਨੂੰ ਲੱਗਦਾ ਕਿ ਡਰਾਉਣ ਵਾਲੀ ਨਾਲੋਂ ਇਹ ਡਰੇ ਹੋਏ ਇੰਨੇ ਆ ਕਿ ਜਿਹੜਾ ਬੰਦਾ ਡਰ ਜਾਂਦਾ ਫਿਰ ਉਹ ਧਮਕਾਉਣ ਲੱਗ ਜਾਂਦਾ ਡਰਦੇ ਕਿੰਨੇ ਤੋਂ ਪਏ ਆ ਡਰਦੇ ਆਪਣੇ ਆਪ ਤੋਂ ਹੀ ਕਿਉਂਕਿ ਜੋ ਵਾਅਦੇ ਕੀਤੇ ਸੀਗੇ ਜੋ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਹੋਏ ਲੋਕ ਉਸ ਗੱਲ ਦਾ ਜਵਾਬ ਮੰਗਦੇ ਆ ਨਹੀਂ ਤੇ ਮੈਨੂੰ ਇਹ ਦੱਸੋ ਕਿ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ ਔਰ ਇਹ ਜਿਸ ਤਰ੍ਹਾਂ ਸਨਵਾਰੀਆ ਜੀ ਕਹਿ ਰਿਹਾ ਕਿ ਇਹਦੇ ਨਾਲ ਤਕੜਾ ਤੁਹਾਨੂੰ ਪ੍ਰਧਾਨ ਮੰਤਰੀ ਮਿਲਣਾ ਨਹੀਂ ਬੱਬਰ ਸ਼ੇਰ ਇੱਕ ਮਿੰਟ ਬੱਬਰ ਸ਼ੇਰ ਸੁਣ ਲਓ ਜੀ ਪਾਰਲੀਮੈਂਟ ਛੱਡੋ ਤੁਸੀਂ ਪ੍ਰੈਸ ਕਾਨਫਰੰਸ ਕਰਨ जनता का कोई अधिकार नहीं मीडिया का कोई अधिकार नहीं प्राइम मिनिस्टर के उत्ते क्यों जवाब देवे सवाल क्यों नहीं प्रेस कॉन्फ्रेंस करता क्यों नहीं प्रेस कॉन्फ्रेंस पार्लियामेंट के दिए पार्लियामेंट क्यों नहीं आउंदे ऐसी नॉन कॉन्फिडेंस मोर सरे साहब टीवी तो पत्रकार बोलदा मोदी अपने लोगों के मुद्दे पर पंजाब के मुद्दे अपनी चोरी चोरी एक मिनट सनवारिया जी मोदी जी चोरी चोरी अपने दिल की बात कह के भज जाते हैं लोगों की भी तो सुन लो सारी चर्चा देख ली है सवाल बहुत सारे एक बार प्लीज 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 एहो जिहा शोर होगा चोणां दे विच तुसीं अंदाजा ला सकते हो कि किस तरीके नाल सियासत हो रही है तुहाडे मुद्दियां दी गल किन्नी होवेगी मैनूं इस ते शक है हालांकि राजीव दारा साहब होरां नूं विश्वास हैगा कि मुद्दियां दी गल होगी प्रोफेसर मजीत सिंह भी थोड़ा विश्वास हैगा मुद्दियां गल होगी पर सियासतदान जिहड़े ओह इह गल कह रहे हैगे कि डराया जा रहा हैगा कई खुद डरे होए आ ते उस डरावे दे विचाले भी आ रहे हैगे बहुत सारे सवाल इहो जिहे हैगे असीं उम्मीद करदे हां कि मुद्दियां दी गल होवे ते तुसीं मुद्दियां बारे सोचो इन्हां ने तुहाडे लई की कीता पिछलियां ने की कीता सीगा ते नवें की करनगे जे कोई नवां भी आऊगा बहुत सारे सवाल तुहाडे अगे हैगे आ तुसीं वोट सोच समझ के पाउणा वोट पर जरूर पाउणा किहड़े मुद्दियां ते मिशन 2019 है ये सवाल 23 मई नूं तुहाडी कचहरी साबित करेगी तुहानूं ऑल द बेस्ट बहुत धन्यवाद